Many people believe in this world, including Christians, that Jesus never actually rose from the dead. ਬਹੁਤ ਸਾਰੇ ਇਸ ਦੁਨੀਆ ਵਿੱਚ ਲੋਕ ਆ ਜਿਹੜੇ ਵਿਸ਼ਵਾਸ ਕਰਦੇ ਆ ਕਿ ਪ੍ਰਭੂ ਯਿਸੂ ਮਸੀਹ ਕਦੀ ਮੁਰਦਿਆਂ ਵਿੱਚੋਂ ਜ਼ਿੰਦਾ ਹੀ ਨਹੀਂ ਹੋਏ. Okay, so what does that mean to us if we found the grave of Jesus and if we found the bones of Jesus? So is ਦਾ ਕੀ ਮਤਲਬ ਨਿਕਲਦਾ ਹੈ ਕਿ ਜੇ ਪ੍ਰਭੂ ਯਿਸੂ ਮਸੀਹ ਦੀ ਕਬਰ ਮਿਲੀ ਹੈ ਤੇ ਉਹਨਾਂ ਦੀਆਂ ਹੱਡੀਆਂ ਮਿਲੀਆਂ ਹਨ? What if Jesus did not ever rise from the dead as we have believed? ਤੇ ਫਿਰ ਕੀ ਹੋਵੇਗਾ ਕਿ ਜੋ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਜ਼ਿੰਦਾ ਹੋ ਗਏ ਨੇ, ਉਹ ਕਦੀ ਜ਼ਿੰਦਾ ਹੋਏ ਹੀ ਨਹੀਂ? What if this is only a myth that we have been told? ਫਿਰ ਕੀ ਹੋਵੇਗਾ ਕਿ ਜੇ ਪਤਾ ਲੱਗੇ ਕਿ ਇਹ ਬਿਲਕੁਲ ਝੂਠ ਹੈ? What if we have been believing in a beautiful story? ਜੇ ਪਤਾ ਲੱਗੇ ਕਿ ਇਹ ਇੱਕ ਸਿਰਫ ਕਹਾਣੀ ਹੈ? Will it affect you? ਕਿ ਉਸ ਦਾ ਤੁਹਾਡੇ ਉੱਤੇ ਕੋਈ ਅਸਰ ਹੋਵੇਗਾ? Really? ਸੱਚਮੁੱਚ? How will it affect you? ਤਾਂ ਤੁਹਾਡੇ ਉੱਤੇ ਇਸ ਦਾ ਕਿਸ ਤਰ੍ਹਾਂ ਅਸਰ ਹੋਵੇਗਾ? How will it affect your life? Even to a little bit, that tomorrow if it was proved, the resurrection never happened. ਜੇ ਕੱਲ ਨੂੰ ਇਹ ਪਤਾ ਲੱਗ ਜਾਵੇ ਕਿ ਪ੍ਰੂਫ ਹੋ ਜਾਵੇ ਕਿ ਇਹ ਪ੍ਰਭੂ ਯਿਸੂ ਮਸੀਹ ਕਦੀ ਜ਼ਿੰਦਾ ਹੀ ਨਹੀਂ ਉੱਠੇ, ਤਾਂ ਇਸ ਦਾ ਤੁਹਾਡੇ ਉੱਤੇ ਕੀ ਅਸਰ ਹੋਵੇਗਾ? What difference will it really make in your life? ਇਸ ਦੇ ਨਾਲ ਤੁਹਾਡੀ ਜ਼ਿੰਦਗੀ ਤੇ ਕੀ ਫਰਕ ਪਵੇਗਾ? Would it really make any difference? ਕੀ ਇਸ ਦਾ ਕੋਈ ਫਰਕ ਤੁਹਾਡੀ ਜ਼ਿੰਦਗੀ ਤੇ ਪੈਂਦਾ ਵੀ ਹੈ? Well, you can still continue to have beautiful dresses and makeup and nice cars and nice houses. How is your life going to be impacted tomorrow if it was discovered that Jesus's grave is still there and there are bones in it? ਜੇ ਕੱਲ ਨੂੰ ਪਤਾ ਲੱਗ ਜਾਵੇ ਕਿ ਪ੍ਰਭੂ ਯਿਸੂ ਮਸੀਹ ਦੀ ਕਬਰ ਮਿਲ ਗਈ ਹੈ ਤੇ ਉਸ ਦੇ ਵਿੱਚ ਹੱਡੀਆਂ ਵੀ ਪਈਆਂ ਨੇ ਉਹਨਾਂ ਦੀਆਂ, ਕਿ ਤੁਹਾਡੀ ਰੋਜ਼ਾਨਾ ਦੀ ਜ਼ਿੰਦਗੀ ਉੱਤੇ ਕੋਈ ਅਸਰ ਪਵੇਗਾ ਤੁਹਾਡੇ ਉੱਤੇ? So what have you come here today for? ਤੁਸੀਂ ਅੱਜ ਇੱਥੇ ਕਿਸ ਲਈ ਆਏ ਹੋ? Well, have you come to believe in a myth that happened or never happened, but it's a beautiful story to believe in? ਕੀ ਤੁਸੀਂ ਇਸ ਝੂਠ ਦੇ ਉੱਤੇ ਵਿਸ਼ਵਾਸ ਕਰਨ ਲਈ ਆਏ ਹੋ ਕਿ ਇਹ ਕਦੀ ਹੋਇਆ ਜਾਂ ਨਹੀਂ ਹੋਇਆ ਹੈ? You are not the first one to face this question in your life. ਇਹ ਜੋ ਸਵਾਲ ਹੈ, ਤੁਸੀਂ ਇਕੱਲੇ ਹੀ ਨਹੀਂ ਹੋ ਕਿ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਇਦਾਂ ਦਾ ਸਵਾਲ ਆਇਆ ਹੋਵੇ। In the very first century, ਪਹਿਲੀ ਸ਼ਤਾਬਦੀ ਦੇ ਵਿੱਚ, in just a couple of years after Jesus left this world, ਜਦੋਂ ਪ੍ਰਭੂ ਯਿਸੂ ਮਸੀਹ ਨੇ ਇਸ ਦੁਨੀਆ ਨੂੰ ਛੱਡ ਦਿੱਤਾ, ਉਸ ਤੋਂ ਕੁਝ ਸਾਲ ਬਾਅਦ, you remember there was a man whose name was Saul. He was a devout Jewish man. ਤੁਹਾਨੂੰ ਯਾਦ ਹੋਵੇਗਾ ਕਿ ਉਦੋਂ ਇੱਕ ਸਾਊਲ ਨਾਮ ਦਾ ਇੱਕ ਯਹੂਦੀ ਵਿਅਕਤੀ ਹੁੰਦਾ ਸੀ। He had the authority from the temple priest to go after those who believed in the name of Jesus and put them behind bars. ਉਸਨੂੰ ਮਹਾਪੁਰੋਹਿਤ ਤੋਂ ਇਹ ਹੁਕਮ ਮਿਲਿਆ ਸੀ ਕਿ ਜਿਹੜੇ ਪ੍ਰਭੂ ਯਿਸੂ ਤੇ ਵਿਸ਼ਵਾਸ ਕਰਦੇ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾ ਦੇਵੇ। In fact, there was blood on his hands. ਇੱਥੋਂ ਤੱਕ ਕਿ ਉਸਨੇ ਖੂਨ ਵੀ ਕੀਤਾ ਸੀ। In the book of Acts, ਜਦੋਂ ਅਸੀਂ ਚੇਲਿਆਂ ਦੇ ਕਰਤੱਵ ਦੀ ਕਿਤਾਬ ਚ ਦੇਖਦੇ ਹਾਂ, which describes to us the martyrdom of Stephen, ਜਿਹਦੇ ਵਿੱਚ ਸਟੀਫਨਸ ਦੀ ਅਸੀਂ ਕੁਰਬਾਨੀ ਬਾਰੇ ਦੇਖਦੇ ਹਾਂ, it is written that Saul was there watching quietly the martyrdom of Stephen. ਉੱਥੇ ਲਿਖਿਆ ਹੈ ਕਿ ਜੋ ਸਾਊਲ ਸੀਗਾ ਉਹ ਖੜਾ ਹੋ ਕੇ ਸਟੀਫਨਸ ਨੂੰ ਜਦੋਂ ਕੁਰਬਾਨ ਕੀਤਾ ਗਿਆ ਤਾਂ ਉਹ ਦੇਖ ਰਿਹਾ ਸੀ। He was so zealous for his faith, ਉਹ ਆਪਣੇ ਜੋ ਉਸ ਦਾ ਵਿਸ਼ਵਾਸ ਸੀ ਉਸ ਦੇ ਵਿੱਚ ਇੰਨਾ ਜ਼ਿਆਦਾ ਸੀ, that he took orders from Jerusalem, ਉਹਨੇ ਯਰੂਸ਼ਲਮ ਤੋਂ ਇਹ ਹੁਕਮ ਲਏ, and went around all Israel, ਉਹ ਸਾਰੇ ਇਸਰਾਇਲ ਦੇ ਵਿੱਚ ਗਿਆ, even up to Damascus, ਇਥੋਂ ਤੱਕ ਕਿ ਉਹ ਦਮਿਸ਼ਕ ਦੇ ਵਿੱਚ ਵੀ ਗਿਆ, and he would round up people who believed in the name of Jesus and he will thrash them, he will beat them, he will put them behind bars, and some of them got killed. ਉਹ ਜਿਹੜੇ ਪ੍ਰਭੂ ਨੂੰ ਮੰਨਣ ਵਾਲੇ ਲੋਕ ਹੁੰਦੇ ਸੀ ਉਹਨਾਂ ਨੂੰ ਫੜ ਲੈਂਦਾ ਸੀ, ਉਹਨਾਂ ਨਾਲ ਮਾਰਕੁੱਟ ਕਰਦਾ ਸੀ ਤੇ ਇੱਥੋਂ ਤੱਕ ਕਿ ਉਹਨਾਂ ਨੂੰ ਜੇਲ੍ਹ ਵਿੱਚ ਪਾ ਦਿੰਦਾ ਸੀ। But then one day, ਪਰ ਇੱਕ ਦਿਨ, as he was on the road to Damascus on his horse, ਜਦੋਂ ਆਪਣੇ ਘੋੜੇ ਤੇ ਦਮਿਸ਼ਕ ਨੂੰ ਜਾ ਰਿਹਾ ਸੀ, he met the living Lord Jesus Christ on the way. ਉਸਨੇ ਸੱਚੇ ਜਿੰਦਾ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਨੂੰ ਉਸ ਰਸਤੇ ਉੱਤੇ ਦੇਖਿਆ। And this man was converted from Saul to be a Paul. ਇਹ ਵਿਅਕਤੀ ਜੋ ਸੀ ਇਹ ਸ਼ਾਉਲ ਤੋਂ ਪਾਲੂਸ ਦੇ ਵਿੱਚ ਬਦਲ ਗਿਆ। ਇਮੀਡੀਏਟਲੀ ਹੀ ਵਾਸ ਚੇਂਜਡ, ਹੀ ਵਾਸ ਟ੍ਰਾਂਸਫਾਰਮਡ। ਉਸੇ ਸਮੇਂ ਇੱਕਦਮ ਉਹ ਬਿਲਕੁਲ ਬਦਲ ਗਿਆ। ਸਪੈਂਟ ਅਬਾਊਟ 3 ਇਅਰਸ ਇਨ ਡੈਮਸਕਸ ਇਨ ਅਲੋਨ ਐਂਡ ਜਸਟ ਸਪੈਂਡਿੰਗ ਐਂਡ ਲਰਨਿੰਗ ਫਰਮ ਦ ਲਾਰਡ। ਉਸਨੇ ਦਮਿਸ਼ਕ ਦੇ ਵਿੱਚ 3 ਸਾਲ ਬਿਤਾਏ ਉੱਥੇ ਪ੍ਰਭੂ ਦੇ ਬਾਰੇ ਸਿੱਖਣ ਦੇ ਲਈ। ਐਂਡ ਦੈਨ ਬਿਕੇਮ ਦ ਫਰਸਟ ਐਵਰ ਮਿਸ਼ਨਰੀ
to leave the soil in Israel and go and become a missionary around the world. ਤਾਂ ਉਹ ਪਹਿਲਾ ਪ੍ਰਚਾਰਕ ਬਣਿਆ ਤੇ ਉਸਨੇ ਉਸ ਜਗ੍ਹਾ ਨੂੰ ਛੱਡ ਕੇ ਹੋਰ ਜਗ੍ਹਾਵਾਂ ਉੱਤੇ ਜਾ ਕੇ ਪ੍ਰਚਾਰ ਕੀਤਾ. And as he was preaching around the world, ਉਹ ਜਦੋਂ ਦੁਨੀਆ ਦੀਆਂ ਅਲੱਗ-ਅਲੱਗ ਜਗ੍ਹਾਵਾਂ ਦੇ ਵਿੱਚ ਪ੍ਰਚਾਰ ਕਰ ਰਿਹਾ ਸੀ. His message was simple and clear. ਉਹਦਾ ਜੋ ਮੈਸੇਜ ਹੁੰਦਾ ਸੀ ਬਹੁਤ ਸਿੰਪਲ ਸੀਗਾ. The Lord Jesus Christ who died on the cross, ਪ੍ਰਭੂ ਯਿਸੂ ਮਸੀਹ ਜੋ ਸਲੀਬ ਉੱਤੇ ਮਰ ਗਏ ਸੀਗੇ. He has risen from the dead. ਉਹ ਮੁਰਦਿਆਂ ਵਿੱਚੋਂ ਜੀ ਉੱਠੇ ਨੇ. And many people did not want to believe in it. ਤੇ ਬਹੁਤ ਸਾਰੇ ਲੋਕ ਇਸ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਚਾਹੁੰਦੇ ਸੀ. And therefore when they did not want to believe in it, ਅਤੇ ਜਦੋਂ ਉਹ ਇਸ ਗੱਲ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੁੰਦੇ ਸੀਗੇ, they will pose these kinds of questions before him. ਤਾਂ ਉਹ ਇਸ ਤਰ੍ਹਾਂ ਦੇ ਪ੍ਰਸ਼ਨ ਉਸਦੇ ਅੱਗੇ ਰੱਖਦੇ ਸੀ. Well, whatever you are preaching, it looks nice. ਅਤੇ ਜੋ ਵੀ ਤੂੰ ਕਹਿੰਦੇ ਪ੍ਰਚਾਰ ਕਰਦਾ ਹੈ ਉਹ ਸੁਣਨ ਨੂੰ ਤਾਂ ਬਹੁਤ ਚੰਗਾ ਲੱਗਦਾ ਹੈ. But we can't be sure whether Jesus really rose from the dead or not. ਪਰ ਸਾਨੂੰ ਇਸ ਗੱਲ ਦਾ ਪੱਕੀ ਤਰ੍ਹਾਂ ਪਤਾ ਨਹੀਂ ਹੈ ਕਿ ਪ੍ਰਭੂ ਯਿਸੂ ਮੁਰਦਿਆਂ ਵਿੱਚੋਂ ਜੀ ਉੱਠੇ ਵੀ ਹਨ ਕਿ ਨਹੀਂ. This is such a fantastic claim that you are making, my dear friend. ਇਹ ਜੋ ਹੈ ਬਹੁਤ ਚੰਗੀ ਗੱਲ ਹੈ ਜਿਹੜੀ ਉਹ ਕਰ ਰਿਹਾ ਹੈ. But how do we know that it is true? ਪਰ ਇਸ ਨੂੰ ਅਸੀਂ ਕਿਸ ਤਰ੍ਹਾਂ ਜਾਣ ਸਕਦੇ ਹਾਂ ਕਿ ਉਹ ਸੱਚਾਈ ਹੈ? Not everybody believed in Apostle Paul. ਸੰਤ ਪੌਲਸ ਦੇ ਉੱਤੇ ਹਰ ਇੱਕ ਨੇ ਵਿਸ਼ਵਾਸ ਨਹੀਂ ਕੀਤਾ. Therefore he was led by the Spirit of God. ਇਸ ਕਰਕੇ ਉਹ ਪਰਮੇਸ਼ਵਰ ਦੀ ਆਤਮਾ ਨੇ ਉਸ ਦੀ ਅਗਵਾਈ ਕੀਤੀ. To write a full chapter only on the resurrection from the dead. ਉਸਨੇ ਇੱਕ ਪੂਰਾ ਚੈਪਟਰ ਜੋ ਹੈ ਕਿਤਾਬ ਦੇ ਵਿੱਚ ਉਹ ਪ੍ਰਭੂ ਦੇ ਜੀ ਉੱਠਣ ਦੇ ਉੱਤੇ ਲਿਖਿਆ. And that is found in the Paul's letter, first letter of Paul to the Corinthians. ਤੇ ਜਿਹੜੀ ਅਸੀਂ ਸੰਤ ਪੌਲਸ ਦੀ ਪੱਤਰੀ ਪਹਿਲਾ ਕਰੰਥੀਓ ਦੀ ਦੇਖਦੇ ਹਾਂ. And chapter 15. ਉਹਦਾ 15ਵਾਂ ਜੋ ਬਾਪ ਹੈ ਉਸ ਨੂੰ ਜੇ ਪੜ੍ਹਦੇ ਹਾਂ. We don't have time to go into detail of all the chapter whatever Paul says in chapter 15 of 1 Corinthians. ਸਾਡੇ ਕੋਲ ਅੱਜ ਇੰਨਾ ਸਮਾਂ ਨਹੀਂ ਹੈ ਕਿ ਅਸੀਂ ਉਸ ਪੂਰੇ ਚੈਪਟਰ ਨੂੰ ਡਿਟੇਲ ਚ ਦੇਖੀਏ. But he lays down before us what we believe and what we believe. ਪਰ ਉਸਨੇ ਇਸ ਵਿੱਚ ਇਹ ਦੱਸਿਆ ਹੈ ਜਿਸ ਗੱਲ ਦੇ ਉੱਤੇ ਅਸੀਂ ਵਿਸ਼ਵਾਸ ਕਰਦੇ ਹਾਂ. So first thing, if Jesus Christ has not been risen from the dead, ਜਿਹੜੀ ਪਹਿਲੀ ਗੱਲ ਹੈ ਜੇ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਨਹੀਂ ਜੀ ਉੱਠੇ, Christian faith and the church is a waste of time. ਜਿਹੜਾ ਕ੍ਰਿਸਚੀਅਨ ਫੇਥ ਮਸੀਹੀ ਧਰਮ ਹੈ ਅਤੇ ਚਰਚ ਹੈ ਉਹ ਇੱਕ ਅਸੀਂ ਆਪਣਾ ਸਮਾਂ ਖਰਾਬ ਕਰ ਰਹੇ ਹਾਂ. ਯੂ ਕੇਮ ਹੇਅਰ ਬਿਊਟੀਫੁਲੀ ਡਰੈਸਡ. ਤੁਸੀਂ ਬਹੁਤ ਸੁੰਦਰ ਕੱਪੜੇ ਪਾ ਕੇ ਇੱਥੇ ਆਏ ਹੋ ਅੱਜ. ਸਮ ਆਫ ਯੂ ਇਵਨ ਗਾਟ ਅਪ ਅਰਲੀ ਐਂਡ ਵੈਂਟ ਟੂ ਦ ਮਾਰਕੀਟ ਐਂਡ ਪ੍ਰੀਪੇਅਰਡ ਐਂਡ ਕੁਕਡ ਮੀਲ ਫਾਰ ਅਸ. ਤੁਹਾਡੇ ਚ ਬਹੁਤ ਲੋਕਾਂ ਨੇ ਅੱਜ ਬਹੁਤ ਤੜਕੇ ਉੱਠ ਕੇ ਕੰਮ ਕੀਤਾ ਤੇ ਸਾਰਾ ਭੋਜਨ ਤਿਆਰ ਕੀਤਾ. ਯੂ ਬ੍ਰਾਟ ਦੈਟ ਮੀਲ ਫਾਰ ਅਸ. ਤੁਸੀਂ ਉਹ ਭੋਜਨ ਇੱਥੇ ਗਿਰਜੇ ਚ ਲੈ ਕੇ ਆਏ. ਐਂਡ ਸੂਨ ਵੀ ਵਿਲ ਪਾਰਟਿਸਿਪੇਟ ਇਨ ਦੈਟ. ਤੇ ਬਹੁਤ ਜਲਦੀ ਅਸੀਂ ਉਹ ਖਾਵਾਂਗੇ. ਐਂਡ ਯੂ ਸੈਕਰੀਫਾਈਸਡ ਸਮਥਿੰਗ ਟੂ ਬੀ ਹੇਅਰ. ਤੁਸੀਂ ਉਸ ਲਈ ਆਪਣਾ ਕੁਝ ਉਸ ਦੇ ਵਿੱਚ ਆਪਣੇ ਆਪ ਕੁਰਬਾਨ ਕੀਤਾ ਬਣਾਉਣ ਦੇ ਵਿੱਚ. ਬਟ ਲੈਟ ਮੀ ਬ੍ਰੇਕ ਯੂਰ ਬਬਲ. ਮੈਂ ਉਸ ਤੁਹਾਡੇ ਭਰਮ ਨੂੰ ਤੋੜਨਾ ਚਾਹੁੰਦਾ ਹਾਂ. ਯੂ ਆਰ ਵੇਸਟਿੰਗ ਯੂਰ ਟਾਈਮ. ਤੁਸੀਂ ਆਪਣਾ ਸਮਾਂ ਖਰਾਬ ਕਰ ਰਹੇ ਹੋ. ਰਾਈਟ? ਕੀ ਇਹ ਸਹੀ ਹੈ? ਜੀਸਸ ਕ੍ਰਾਈਸਟ ਹੈਜ਼ ਨਾਟ ਬੀਨ ਰੇਜ਼ਡ. ਜੇ ਪ੍ਰਭੂ ਯਿਸੂ ਮਸੀਹ ਨਹੀਂ ਜੀ ਉੱਠਿਆ ਤਾਂ. If Jesus Christ has not been raised, ਜੇ ਪ੍ਰਭੂ ਯਿਸੂ ਮਸੀਹ ਜੀ ਕੇ ਨਹੀਂ ਉੱਠਿਆ, it's all a waste of time. ਇਹ ਸਾਰਾ ਹੀ ਸਮੇਂ ਦੀ ਬਰਬਾਦੀ ਹੈ. 1 Corinthians chapter 15 and verse 14, if you can read that for us. ਪਹਿਲੇ ਕਰੰਥੀਓ 15 ਦੀ 14 ਚ ਦੇਖਾਂਗੇ. 1 Corinthians chapter 15 and verse 14. If Christ has not been raised, yes. ਇਸੇ ਤਰ੍ਹਾਂ ਜੇਕਰ ਮਸੀਹ ਜ਼ਿੰਦਾ ਨਹੀਂ ਕੀਤੇ ਗਏ ਹਨ ਤਾਂ ਫਿਰ ਸਾਡਾ ਪ੍ਰਚਾਰ ਵਿਅਰਥ ਹੋਇਆ. ਵਾਟ ਆਈ ਡੂ ਹੇਅਰ ਐਵਰੀ ਸੰਡੇ ਆਫਟਰ ਸੰਡੇ. ਜੋ ਮੈਂ ਇੱਥੇ ਹਰ ਇਤਵਾਰ ਸੁਣਦਾ ਹਾਂ. ਵਾਟ ਯੂ ਡੂ ਹੇਅਰ ਲਿਸਨਿੰਗ ਟੂ ਮੀ ਐਵਰੀ ਸੰਡੇ ਆਫਟਰ ਸੰਡੇ. ਜੋ ਤੁਸੀਂ ਹਰ ਇਤਵਾਰ ਇੱਥੇ ਆ ਕੇ ਸੁਣਦੇ ਹੋ. ਵਾਟ ਯੂ ਡੂ ਔਨ ਦ ਯੂਟਿਊਬ ਲੁਕਿੰਗ ਫਾਰ ਮੈਸੇਜਸ. ਜੋ ਤੁਸੀਂ ਕ੍ਰਿਸਚੀਅਨ ਮੈਸੇਜਸ ਜਿਹੜੇ ਯੂਟਿਊਬ ਤੇ ਸੁਣਦੇ ਹੋ. ਇਟਸ ਆਲ ਯੂਸਲੈਸ. ਉਹ ਸਾਰੇ ਬੇਕਾਰ ਹਨ. ਇਫ ਕ੍ਰਾਈਸਟ ਹੈਜ਼ ਨਾਟ ਬੀਨ ਰੇਜ਼ਡ ਫਰਮ ਦ ਡੈਡ. ਜੇ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜ਼ਿੰਦਾ ਨਹੀਂ ਹੋਇਆ. ਹਾਊ ਇਜ਼ ਦੈਟ ਇੰਪੈਕਟਿੰਗ ਯੋਰ ਲਾਈਫ? ਇਹ ਤੁਹਾਡੀ ਜ਼ਿੰਦਗੀ ਉੱਤੇ ਕੀ ਅਸਰ ਪਾ ਰਿਹਾ ਹੈ? ਇਟ ਇਜ਼ ਇੰਪੈਕਟਿੰਗ ਯੋਰ ਲਾਈਫ ਇਨ ਦਿਸ ਵੇ. ਉਹ ਇਹ ਤੁਹਾਡੀ ਜ਼ਿੰਦਗੀ ਤੇ ਇਸ ਤਰ੍ਹਾਂ ਅਸਰ ਪਾ ਰਿਹਾ ਹੈ ਕਿ ਯੂ ਕੈਨ ਡੂ ਸਮਥਿੰਗ ਬੈਟਰ. ਕਿ ਤੁਸੀਂ ਕੁਝ ਵਧੀਆ ਕਰ ਸਕਦੇ ਹੋ. ਬਿਕਾਜ਼ ਕ੍ਰਾਈਸਟ ਹੈਜ਼ ਨਾਟ ਬੀਨ ਰੇਜ਼ਡ ਫਰਮ ਦ ਡੈਡ. ਕਿ ਮਸੀਹ ਮੁਰਦਿਆਂ ਵਿੱਚੋਂ ਜ਼ਿੰਦਾ ਨਹੀਂ ਹੋਇਆ. ਇਫ ਕ੍ਰਾਈਸਟ ਹੈਜ਼ ਨਾਟ ਬੀਨ ਰੇਜ਼ਡ ਫਰਮ ਦ ਡੈਡ. ਜੇ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜ਼ਿੰਦਾ ਨਹੀਂ ਹੋਏ. Not only is my preaching a worthless thing, ta mera jo prachar karna ohi vyarth nahi hai. Your listening to you it your faith itself is useless. Toda baith ke sunna te vishwas unna gallan utte karna bhi vyarth hai. Don't believe me.
ਮੇਰੇ ਉੱਤੇ ਵਿਸ਼ਵਾਸ ਨਾ ਕਰੋ ਡੋਂਟ ਬਿਲੀਵ ਇਨ ਐਨੀਥਿੰਗ ਦਿਸ ਵਰਡ ਸੇਜ਼ ਤੁਸੀਂ ਕੁਝ ਵੀ ਵਿਸ਼ਵਾਸ ਨਾ ਕਰੋ ਕਿ ਜੋ ਵਚਨ ਕਹਿ ਰਿਹਾ ਹੈ ਬਿਕੋਜ਼ ਇਫ ਕ੍ਰਾਈਸਟ ਹੈਜ਼ ਨਾਟ ਬੀਨ ਰੇਜ਼ਡ ਫਰਮ ਦ ਡੈਡ ਇਟਸ ਆਲ ਅਕੋਰਡਿੰਗ ਟੂ ਪੌਲ ਯੂਸਲੈਸ ਜੇ ਜਿਸ ਤਰ੍ਹਾਂ ਸੰਤ ਪੌਲਸ ਕਹਿੰਦੇ ਨੇ ਜੇ ਇਸ ਗੱਲ ਉੱਤੇ ਵਿਸ਼ਵਾਸ ਕਰਦੇ ਹਾਂ ਕਿ ਮਸੀਹ ਨਹੀਂ ਜੀ ਉੱਠਿਆ ਤਾਂ ਇਹ ਸਭ ਬੇਕਾਰ ਹੈ ਸੈਕਿੰਡਲੀ ਹਾਊ ਇਟ ਅਫੈਕਟਸ ਆਰ ਲਾਈਫ ਦੂਸਰਾ ਅਸੀਂ ਦੇਖਾਂਗੇ ਸਾਡੀਆਂ ਜ਼ਿੰਦਗੀਆਂ ਉੱਤੇ ਕਿਵੇਂ ਅਸਰ ਪਾਉਂਦਾ ਹੈ ਦ ਨਿਊ ਟੈਸਟਮੈਂਟ ਦੈਟ ਯੂ ਐਂਡ ਆਈ ਬਿਲੀਵ ਇਨ ਐਂਡ ਵੀ ਹੈਵ ਸਮ ਆਫ ਅਸ ਹੈਵ ਦੈਟ ਇਨ ਆਰ ਹੈਂਡਸ ਕੈਨ ਯੂ ਸ਼ੋ ਯੂਰ ਨਿਊ ਟੈਸਟਮੈਂਟ ਟੂ ਐਵਰੀਵਨ ਨਵੇਂ ਨਿਯਮ ਦੀ ਕਿਤਾਬ ਜਿਹੜੀ ਅਸੀਂ ਪੜ੍ਹਦੇ ਹਾਂ ਬਾਈਬਲ ਦਾ ਦੂਜਾ ਹਿੱਸਾ ਉਹ ਸਾਡੇ ਸਾਰਿਆਂ ਕੋਲ ਹੈ ਦਿਸ ਬੁੱਕ ਇਜ਼ ਯੂਸਲੈਸ ਇਹ ਕਿਤਾਬ ਬੇਕਾਰ ਹੋ ਜਾਂਦੀ ਹੈ ਥਰੋ ਇਟ ਅਵੇ ਤੁਸੀਂ ਇਹਨੂੰ ਸਿੱਟ ਦਿਓ ਬਿਕਾਜ਼ ਦਿਸ ਟਾਕਸ ਅਬਾਊਟ ਦ ਰੈਜ਼ਰੈਕਸ਼ਨ ਆਫ ਦ ਲਾਰਡ ਜੀਸਸ ਕ੍ਰਾਈਸਟ ਕਿਉਂਕਿ ਇਹ ਪ੍ਰਭੂ ਦੇ ਜੀ ਉੱਠਣ ਬਾਰੇ ਦੱਸਦੀ ਹੈ ਵੈਲ ਨਾਓ ਸਮ ਆਫ ਯੂ ਵੁੱਡ ਸੇ ਤੁਹਾਡੇ ਚ ਹੁਣ ਕੁਝ ਲੋਕ ਕਹਿਣਗੇ ਇਟ ਹੈਜ਼ ਸਮ ਆਫ ਦ ਵੈਰੀ ਗੁੱਡ ਟੀਚਿੰਗਸ ਬਈ ਇਹਦੇ ਵਿੱਚ ਤਾਂ ਬਹੁਤ ਵਧੀਆ ਜਾਣਕਾਰੀ ਹੈ ਬਟ ਯੂ ਹੈਵ ਟੂ ਰੀਅਲੀ ਥਰੋ ਇਟ ਕੰਪਲੀਟਲੀ ਅਵੇ ਪਰ ਤੁਹਾਨੂੰ ਇਹ ਸਾਰੀ ਹੀ ਸਿੱਟ ਦੇਣੀ ਪਵੇਗੀ ਬਿਕਾਜ਼ ਯੂ ਐਂਡ ਆਈ ਹੈਵ ਨੋ ਆਪਸ਼ਨ ਵੀ ਹੈਵ ਨੋ ਅਥਾਰਟੀ ਟੂ ਪਿਕ ਐਂਡ ਚੂਜ਼ ਕਿਉਂਕਿ ਸਾਡੇ ਕੋਲ ਕਿਸੇ ਚੀਜ਼ ਨੂੰ ਚੁਣਨ ਦਾ ਅਧਿਕਾਰ ਨਹੀਂ ਹੈ ਇਟ ਇਜ਼ ਨਾਟ ਅ ਬਫੇ ਦੈਟ ਯੂ ਵਿਲ ਚੂਜ਼ ਯੂ ਵਿਲ ਸਿਲੈਕਟ ਵਾਟ ਯੂ ਲਾਈਕ ਐਂਡ ਯੂ ਵਿਲ ਈਟ ਇਟ ਐਂਡ ਯੂ ਵਿਲ ਲੀਵ ਦ ਰੈਸਟ ਵਾਟ ਯੂ ਡੋਂਟ ਲਾਈਕ ਇਹ ਉਸ ਬਫੇ ਦੀ ਤਰ੍ਹਾਂ ਨਹੀਂ ਹੈ ਕਿ ਜਿਸ ਵਿੱਚੋਂ ਤੁਸੀਂ ਆਪਣੇ ਲਈ ਜਿਹੜੀ ਪਸੰਦ ਦੀ ਚੀਜ਼ ਹੈ ਉਹ ਚੁਣ ਲਓ ਜੇ ਉਹ ਨਹੀਂ ਪਸੰਦ ਉਹਨੂੰ ਨਾ ਲਵੋ ਸੋ ਇਨ ਇਨ ਦਿਸ ਬੁੱਕ ਵੀ ਹੈਵ ਲੋਟਸ ਆਫ ਥਿੰਗਸ ਦੈਟ ਇਜ਼ ਸੈਡ ਅਬਾਊਟ ਦ ਰੈਜ਼ਰੈਕਸ਼ਨ ਆਫ ਦ ਲਾਰਡ ਜੀਸਸ ਕ੍ਰਾਈਸਟ ਇਸ ਕਿਤਾਬ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜੀ ਉੱਠਣ ਬਾਰੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਗਈਆਂ ਹਨ ਐਂਡ ਇਫ ਯੂ ਡੋਂਟ ਲਾਈਕ ਦੋਜ਼ ਇਫ ਯੂ ਡੋਂਟ ਬਿਲੀਵ ਦੋਜ਼ ਜੇ ਤੁਸੀਂ ਉਹਨਾਂ ਗੱਲਾਂ ਉੱਤੇ ਵਿਸ਼ਵਾਸ ਨਹੀਂ ਕਰਦੇ ਦ ਹੋਲ ਬੁੱਕ ਬਿਕਮਸ ਯੂਸਲੈਸ ਐਂਡ ਟੂ ਬੀ ਥਰੋਨ ਅਵੇ ਤਾਂ ਇਸ ਪੂਰੀ ਕਿਤਾਬ ਦਾ ਤੁਹਾਡੇ ਲਈ ਕੋਈ ਮਤਲਬ ਨਹੀਂ ਰਹਿ ਜਾਂਦਾ ਸੋ ਯੋਰ ਲਾਈਫ ਵਿਲ ਬੀ ਵਿਦਆਊਟ ਦ ਨਿਊ ਟੈਸਟਮੈਂਟ ਤਾਂ ਤੁਹਾਡਾ ਜੋ ਜੀਵਨ ਹੋਵੇਗਾ ਉਹ ਨਵੇਂ ਨਿਯਮ ਤੋਂ ਬਗੈਰ ਹੋਵੇਗਾ ਦੈਟਸ ਹਾਊ ਦ ਰੈਜ਼ਰੈਕਸ਼ਨ ਅਫੈਕਟਸ ਯੋਰ ਲਾਈਫ ਇਸੇ ਤਰ੍ਹਾਂ ਪ੍ਰਭੂ ਦਾ ਜੀ ਉੱਠਣਾ ਹੈ ਜਿਹੜਾ ਹੈ ਉਹ ਤੁਹਾਡੀ ਜ਼ਿੰਦਗੀ ਤੇ ਅਸਰ ਪਾਉਂਦਾ ਥਰਡਲੀ ਤੀਸਰਾ ਇਫ ਜੀਸਸ ਡਿਡ ਨਾਟ ਰਾਈਜ਼ ਫਰਮ ਦ ਡੈਡ ਜੇ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜ਼ਿੰਦਾ ਨਹੀਂ ਹੋਏ ਦ ਸਰਮਨ ਔਨ ਦ ਮਾਊਂਟ ਦੈਟ ਇਜ਼ ਇਨ ਦ ਨਿਊ ਟੈਸਟਮੈਂਟ ਇਜ਼ ਮੀਨਿੰਗਲੈਸ ਟੂ ਨਵੇਂ ਨਿਯਮ ਦੇ ਵਿੱਚ ਪਹਾੜੀ ਉਪਦੇਸ਼ ਸੀ ਉਹ ਵੀ ਬੇਅਰਥ ਹੈ ਦੈਨ ਇਫ ਜੀਸਸ ਹੈਜ਼ ਨਾਟ ਬੀਨ ਰਿਜ਼ਨ ਫਰਮ ਦ ਡੈਡ ਜੇ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜ਼ਿੰਦਾ ਨਹੀਂ ਹੋਏ ਆਲ ਦੈਟ ਹੀ ਟਾਟ ਡਿਊਰਿੰਗ ਹਿਸ ਲਾਈਫ ਜੋ ਉਹਨਾਂ ਨੇ ਆਪਣੇ ਸਾਰੇ ਜ਼ਿੰਦਗੀ ਦੇ ਵਿੱਚ ਜੀਵਨ ਚ ਸਿਖਾਇਆ ਇਨਕਲੂਡਿੰਗ ਦ ਗ੍ਰੇਟੈਸਟ ਸਰਮਨ ਔਨ ਦ ਮਾਊਂਟ ਉਹ ਜਿਹੜਾ ਉਹਨਾਂ ਨੇ ਪਹਾੜੀ ਉਪਦੇਸ਼ ਦਿੱਤਾ ਉਹਨੂੰ ਵੀ ਜੇ ਅਸੀਂ ਦੇਖੀਏ ਦੈਟ ਇਜ਼ ਕੰਪਲੀਟਲੀ ਯੂਸਲੈਸ ਉਹ ਪੂਰਾ ਹੀ ਬੇਕਾਰ ਹੈ ਵੀ ਨੀਡ ਟੂ ਥਰੋ ਦੈਟ ਆਊਟ ਸਾਨੂੰ ਉਹ ਸਿੱਟ ਦੇਣਾ ਪਵੇਗਾ ਵੈਲ ਯੂ ਕੈਨ ਸੇ ਇਟ ਟਾਕਸ ਅ ਲੋਟ ਆਫ ਗ੍ਰੇਟ ਮੋਰਲ ਟੀਚਿੰਗਸ ਉਹਦੇ ਵਿੱਚ ਬਹੁਤ ਚੰਗੀਆਂ ਸਿੱਖਿਆਵਾਂ ਤਾਂ ਦਿੱਤੀਆਂ ਗਈਆਂ ਨੇ Many people in this world like what Jesus taught. ਬਹੁਤ ਲੋਕਾਂ ਨੇ ਪਸੰਦ ਕੀਤਾ ਜੋ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ ਸੀ. In fact, I am yet to meet a person in this world. ਮੈਂ ਹਜੇ ਵੀ ਇਸ ਤਰ੍ਹਾਂ ਦੇ ਇਨਸਾਨ ਨੂੰ ਮਿਲਣਾ ਚਾਹੁੰਦਾ ਹਾਂ. Who has problems with Jesus's teachings? ਜਿਹਨੂੰ ਪ੍ਰਭੂ ਯਿਸੂ ਮਸੀਹ ਦੀ ਟੀਚਿੰਗਸ ਦੇ ਨਾਲ ਸਿੱਖਿਆ ਨਾਲ ਕੋਈ ਪ੍ਰੋਬਲਮ ਹੋਵੇ. There was a great man in India a couple of years ago. ਕੁਝ 2 ਸਾਲ ਪਹਿਲਾਂ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਮਹਾਨ ਇਨਸਾਨ ਸੀ. Everyone knew about him. ਸਾਰਿਆਂ ਨੂੰ ਉਸ ਬਾਰੇ ਪਤਾ ਸੀ. His name was Mahatma Gandhi. Oda naam si Mahatma Gandhi. He was an educated in England. Oh England de vich ohna da palan poshan hoya. And there he came across the Bible and he began to read the New Testament. Ta ohna nu utthe ik Bible mili ate ohna ne nava niyam padhna shuru kita. And he loved the New Testament. Ohna nu eh nava niyam bahut pasand aaya. But then this is what Mahatma Gandhi said and I'm quoting. Fir Mahatma Gandhi ne eh gal kahi. I may say that I have never been interested in a historical Jesus. Main khud hi uska tarjuma kar deta hu. Usne kaha ki main kabhi bhi ye nahi kehta ki Yeshu Masih vastavik roop se itihas mein ek vyakti the ya nahi the. Mujhe usse koi matlab nahi hai. I should not care if it was proved by someone that the man called Jesus never lived. ਮੈਂ ਇਸ ਬਾਤ ਕੀ ਚਿੰਤਾ ਨਹੀਂ ਕਰਤਾ ਕਿ ਕੱਲ ਕੋ ਯੇ ਕੋਈ ਪ੍ਰੂਫ ਕਰ ਦੇ ਸਿੱਧ ਕਰ ਦੇ ਕਿ ਯੇਸ਼ੂ ਮਸੀਹ ਜਿਸ ਕੀ ਹਮ ਬਾਤ ਕਰਤੇ ਹੈ ਵੋ ਕਭੀ ਥਾ ਹੀ ਨਹੀਂ ਐਂਡ ਦੈਟ ਵਾਟ ਵਾਜ ਨੈਰੇਟਿਡ ਇਨ ਦ ਗੋਸਪਲਸ ਵਾਜ ਏ ਫ੍ਰੈਗਮੈਂਟ ਆਫ ਦ ਰਾਈਟਰਸ ਇਮੈਜੀਨੇਸ਼ਨ ਯਦੀ ਕੋਈ ਯੇ ਪ੍ਰੂਫ ਕਰ ਦੇ ਕੱਲ ਕੋ ਕਿ ਜੋ ਕੁਛ ਵੀ ਜੋ ਗੋਸਪਲਸ ਮੇ ਲਿਖਾ ਹੁਆ ਹੈ ਕਿਸੀ ਵਿਅਕਤੀ ਨੇ ਪੇੜ ਕੇ ਨੀਚੇ ਬੈਠ ਕਰਕੇ ਔਰ ਆਪਣੇ ਇਮੈਜੀਨੇਸ਼ਨ ਸੇ ਜੋ ਵੋ ਚਾਹਤਾ ਥਾ ਵੋ ਲਿਖ ਡਾਲਾ Then he continues, and that's the most important part. For the Sermon on the Mount would still be true for me. Kehta hai ki uske bawajood bhi, Yeshu raha
नहीं रहा, पैदा हुआ नहीं हुआ, मुझे कोई फर्क नहीं पड़ता, लेकिन सर्मन ऑन द माउंट तब भी मेरे लिए बहुत मूल्यवान रहेगा. Now there are many people who believe in Mahatma Gandhi and what he teaches. बहुत सारे लोग हैं जिहड़े महात्मा गांधी ते उन्हां दी शिक्षावां उत्ते विश्वास करदे हैं. But my dear friends, पर मेरे दोस्तों, the meaning of the Sermon of the Mount, जिहड़ा पहाड़ी उपदेश है उसका जो मतलब है, it is meaningless, useless. ਇਹ ਬੇਕਾਰ ਹੋ ਜਾਂਦਾ ਹੈ ਇਫ ਜੀਸਸ ਡਿਡ ਨਾਟ ਰਾਈਜ਼ ਫਰਮ ਦ ਡੈਡ ਜੇ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜ਼ਿੰਦਾ ਹੀ ਨਹੀਂ ਹੋਏ ਇਟ ਇਜ਼ ਜਸਟ ਅ ਬਿਊਟੀਫੁਲ ਪੋਇਟਰੀ ਦੈਟ ਸਮਬਡੀ ਕੰਪੋਜ਼ਡ ਐਂਡ ਇਟ ਇਜ਼ ਜਸਟ ਲਾਈਕ ਐਨੀਬਡੀ ਐਲਸ ਇਨ ਆਲ ਰਿਲੀਜੀਅਨਸ ਦੈਟ ਯੂ ਕੈਨ ਫਾਈਂਡ ਇੱਕ ਉਸ ਕਵਿਤਾ ਦੀ ਤਰ੍ਹਾਂ ਬਣ ਜਾਂਦਾ ਹੈ ਜਿਹੜੀ ਪੜ੍ਹ ਲਈ ਅਤੇ ਬਹੁਤ ਧਰਮਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਕਵਿਤਾਵਾਂ ਲਿਖੀਆਂ ਗਈਆਂ ਨੇ ਸੋ ਜੀਸਸ ਡਿਡ ਨਾਟ ਰਾਈਜ਼ ਫਰਮ ਦ ਡੈਡ ਜੇ ਪ੍ਰਭੂ ਯਿਸੂ ਮਸੀਹ ਮੁਰਦੇ ਵਿੱਚੋਂ ਜ਼ਿੰਦਾ ਅਲੋਂਗ ਵਿਦ ਦ ਨਿਊ ਟੈਸਟਾਮੈਂਟ ਨਵੇਂ ਨਿਯਮ ਦੇ ਮੁਤਾਬਕ ਯੂ ਹੈਵ ਟੂ ਥਰੋ ਆਊਟ the sermon on the mount to be a useless thing naya name niyam de naal naal tuhanu eh pahadi updesh vi sit dena pavega you cannot follow what is written in the sermon on the mount tusi is cheez nu follow nahi kar sakde jo pahadi updesh ch likhya hai if jesus has not risen from the dead je prabhu yesu masi murdeyan vichon zinda nahi hoye next we come to know what is the meaning of jesus not rising from the dead ਹੁਣ ਅਸੀਂ ਦੇਖਾਂਗੇ ਕਿ ਇਸ ਦਾ ਕੀ ਮਤਲਬ ਨਿਕਲਦਾ ਹੈ ਕਿ ਜੇ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜ਼ਿੰਦਾ ਨਹੀਂ ਹੋਏ ਵੀ ਆਰ ਹੋਪਲੈਸ ਪੀਪਲ ਤਾਂ ਅਸੀਂ ਜਿਹੜੀ ਹੈ ਸਾਡੀ ਕੋਈ ਆਸ਼ਾ ਨਹੀਂ ਹੈ ਅਸੀਂ ਲੋਕਾਂ ਦੀ ਅਕੋਰਡਿੰਗ ਟੂ 1 ਕੋਰਿੰਥੀਅਨਸ ਇਨ ਚੈਪਟਰ 15 ਐਂਡ ਵਰਸਸ 16 ਥਰੂ 19 ਪਹਿਲੇ ਕੋਰਿੰਥੀਅਨਸ ਦੀ 15 ਦੀ 16 ਤੇ 19 ਚ ਅਸੀਂ ਦੇਖੀਏ ਕੀਪ ਯੋਰ ਫਿੰਗਰ ਇਨ ਚੈਪਟਰ 15 ਓਕੇ 1 ਕੋਰਿੰਥੀਅਨਸ 15 ਕਰੰਥੀਓ ਦਾ 15ਵਾਂ ਚੈਪਟਰ ਜਿਹੜਾ ਹੈ ਉਹ ਖੋਲ ਕੇ ਰੱਖਣਾ ਤੁਸੀਂ ਵਰਸਸ 16 ਟੂ 19 ਇਫ ਸਮਬਡੀ ਕੈਨ ਰੀਡ ਦੈਟ ਫਾਰ ਅਸ Okay, so you know, we just celebrated the death of Jesus Christ 2 days ago. Asi 2 din pehla Prabhu Yesu Masih de maran da din manaya si. The story ends at the death of Jesus Christ if he has not been raised. Je oh zinda nahi hoye ta unna di maut de naal hi kahani khatam ho chuki hai. And that would be our story. Our story ends at death. ਤਾਂ ਇਸੇ ਤਰ੍ਹਾਂ ਸਾਡੀ ਕਹਾਣੀ ਹੈ ਜਿਹੜੀ ਮੌਤ ਦੇ ਨਾਲ ਖਤਮ ਹੋ ਜਾਂਦੀ ਹੈ There is nothing beyond death. ਉਸ ਤੋਂ ਮੌਤ ਤੋਂ ਅੱਗੇ ਕੁਝ ਵੀ ਨਹੀਂ ਹੈ The story of Jesus also ended on death. ਪ੍ਰਭੂ ਯਿਸੂ ਮਸੀਹ ਦੀ ਵੀ ਕਹਾਣੀ ਜੋ ਸੀ ਮੌਤ ਦੇ ਨਾਲ ਖਤਮ ਹੋ ਸਕਦੀ ਸੀ And our story also will end with death and there is nothing hope, no hope of a future life, no hope for tomorrow, no hope for nothing. We are hopeless people. ਤੇ ਸਾਡੀ ਵੀ ਜੋ ਆਸ਼ਾ ਹੈ ਉਹ ਸਾਡੀ ਮੌਤ ਦੇ ਨਾਲ ਖਤਮ ਹੋ ਜਾਵੇਗੀ ਤੇ ਸਾਡੇ ਕੋਲ ਕੱਲ ਦੀ ਕੋਈ ਆਸ਼ਾ ਨਹੀਂ ਰਹੇਗੀ We have no hope if we continue to come to the church believing that Jesus did not rise from the dead. ਤਾਂ ਸਾਡੀ ਜ਼ਿੰਦਗੀ 'ਚ ਕੋਈ ਆਸ਼ਾ ਨਹੀਂ ਰਹੇਗੀ ਜੇ ਅਸੀਂ ਇਸੇ ਗੱਲ ਦੇ ਉੱਤੇ ਯਕੀਨ ਕਰਕੇ ਕਿ ਪ੍ਰਭੂ ਯਿਸੂ ਮੁਰਦਿਆਂ ਵਿੱਚੋਂ ਜ਼ਿੰਦਾ ਨਹੀਂ ਹੋਏ ਸੋਚ ਕੇ ਗਿਰਜੇ 'ਚ ਆਉਂਦੇ ਰਹੀਏ There is no point of inviting others, telling others about Jesus Christ. ਇਸ ਗੱਲ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਕਿ ਅਸੀਂ ਦੂਜਿਆਂ ਨੂੰ ਬੁਲਾਈਏ ਤੇ ਪ੍ਰਭੂ ਯਿਸੂ ਮਸੀਹ ਬਾਰੇ ਦੱਸੀਏ We don't have to do any evangelism. That's how it affects our life. ਸਾਨੂੰ ਪ੍ਰਚਾਰ ਕਰਨ ਦਾ ਕੋਈ ਫਾਇਦਾ ਨਹੀਂ ਹੈ There is no point of doing any missions. ਸਾਨੂੰ ਕੋਈ ਮਿਸ਼ਨ ਦਾ ਕੰਮ ਕਰਨ ਦਾ ਵੀ ਕੋਈ ਫਾਇਦਾ ਨਹੀਂ There is no point of asking people to be involved in mission and evangelism if Jesus has not risen from the dead. ਜੇ ਪ੍ਰਭੂ ਯਿਸੂ ਮਸੀਹ ਜਿੰਦਾ ਨਹੀਂ ਹੋਏ ਤਾਂ ਸਾਨੂੰ ਲੋਕਾਂ ਨੂੰ ਮਿਸ਼ਨ ਵਰਕ ਲਈ ਪੁੱਛਣ ਦੀ ਕੋਈ ਜ਼ਰੂਰਤ ਹੀ ਨਹੀਂ ਹੈ There is no need to waste our time and money in proclaiming about Jesus Christ and the gospel ਤਾਂ ਸਾਨੂੰ ਇਸ ਵਿਸ਼ਵਾਸ ਦੇ ਵਿੱਚ ਆਪਣਾ ਸਮੇਂ ਤੇ ਪੈਸਾ ਖਰਾਬ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ ਹੈ And one more thing that affects our life if Jesus had not been raised from the dead ਇੱਕ ਹੋਰ ਚੀਜ਼ ਹੈ ਜਿਹੜੀ ਸਾਡੀ ਜ਼ਿੰਦਗੀਆਂ ਉੱਤੇ ਅਸਰ ਪਾਉਂਦੀ ਹੈ ਜੇ ਅਸੀਂ ਸੋਚਦੇ ਹਾਂ ਕਿ ਪ੍ਰਭੂ ਯਿਸੂ ਮੁਰਦਿਆਂ ਵਿੱਚੋਂ ਜ਼ਿੰਦਾ ਨਹੀਂ ਹੋਏ There is no forgiveness of sins ਤਾਂ ਉੱਥੇ ਪਾਪਾਂ ਦੀ ਕੋਈ ਮਾਫੀ ਨਹੀਂ ਹੈ No freedom from our sins and from our guilt ਤਾਂ ਸਾਡੇ ਜੋ ਗੁਨਾਹ ਹੈ ਉਹਨਾਂ ਤੋਂ ਕੋਈ ਆਜ਼ਾਦੀ ਨਹੀਂ ਹੈ There is no one in this earth that I know of who can say that he or she is never guilty of any sin ਮੈਂ ਕਿਸੇ ਵੀ ਐਦਾਂ ਦੇ ਇਨਸਾਨ ਨੂੰ ਨਹੀਂ ਜਾਣਦਾ ਕਿ ਜਿਹੜਾ ਕਹੇ ਕਿ ਮੈਂ ਕਦੀ ਕੋਈ ਪਾਪ ਨਹੀਂ ਕੀਤਾ And you will remain in those guilts if Jesus has not been risen from the dead. ਤੇ ਤੁਸੀਂ ਉਸ ਆਪਣੇ ਪਾਪ ਦੇ ਵਿੱਚ ਬਣੇ ਰਹੋਗੇ ਜੇ ਪ੍ਰਭੂ ਯਿਸੂ ਮਸੀਹ ਜ਼ਿੰਦਾ ਨਹੀਂ ਹੋਏ। We will remain in the fear of death and the fear of our sins if Jesus has not been risen from the dead. ਜੇ ਪ੍ਰਭੂ ਯਿਸੂ ਮਸੀਹ ਮੁਰਦਿਆਂ ਚੋਂ ਜ਼ਿੰਦਾ ਨਹੀਂ ਹੋਏ ਤਾਂ ਅਸੀਂ ਆਪਣੇ
ਮੌਤ ਦੇ ਡਰ ਦੇ ਵਿੱਚ ਤੇ ਆਪਣੇ ਪਾਪਾਂ ਦੇ ਵਿੱਚ ਬਣੇ ਰਹਾਂਗੇ ਯੂ ਆਰ ਸਟਿਲ ਇਨ ਯੋਰ ਸਿਨਸ ਤੁਸੀਂ ਹਜੇ ਵੀ ਆਪਣੇ ਪਾਪ ਦੇ ਵਿੱਚ ਹੋ ਐਂਡ ਦੇਰ ਇਜ਼ ਨੋ ਹੋਪ ਫਾਰ ਯੂ ਤੇ ਇਹ ਤੁਹਾਡੇ ਲਈ ਕੋਈ ਆਸ਼ਾ ਨਹੀਂ ਹੈ ਇਫ ਯੂ ਥਿੰਕ ਜੀਸਸ ਹੈਜ਼ ਨਾਟ ਬੀਨ ਰਿਜ਼ਨ ਫਰਮ ਦ ਡੈਡ ਜੇ ਤੁਸੀਂ ਇਹ ਸੋਚਦੇ ਹੋ ਕਿ ਪ੍ਰਭੂ ਯਿਸੂ ਮਸੀਹ ਜ਼ਿੰਦਾ ਨਹੀਂ ਹੋਏ ਐਂਡ ਵਨ ਮੋਰ ਥਿੰਗ ਇੱਕ ਹੋਰ ਚੀਜ਼ ਇਫ ਜੀਸਸ ਇਜ਼ ਨਾਟ ਰਿਜ਼ਨ ਫਰਮ ਦ ਡੈਡ ਜੇ ਪ੍ਰਭੂ ਯਿਸੂ ਮਸੀਹ ਮੁਰਦਿਆਂ ਚੋਂ ਜ਼ਿੰਦਾ ਨਹੀਂ ਹੋਏ ਯੂ ਕਾਂਟ ਬਿਲੀਵ ਐਂਡ ਯੂ ਕਾਂਟ ਪ੍ਰੋਕਲੇਮ ਐਂਡ ਯੂ ਕਾਂਟ ਸੇ ਟੂ ਅਦਰਸ ਦੈਟ ਗੋਡ ਰੀਅਲੀ ਲਵਸ ਯੂ ਤੁਸੀਂ ਇਸ ਗੱਲ ਦਾ ਪ੍ਰਚਾਰ ਨਹੀਂ ਕਰ ਸਕਦੇ ਕਿ ਪਰਮੇਸ਼ਵਰ ਜੋ ਹੈ ਮੈਨੂੰ ਪਿਆਰ ਕਰਦਾ ਹੈ ਇਟ ਇਜ਼ ਅ ਫਰਾਡ ਦੈਟ ਯੂ ਹੈਵ ਬਿਲੀਵਡ ਇਟ ਇਹ ਇੱਕ ਬਹੁਤ ਬੜਾ ਧੋਖਾ ਸੀ ਜਿਸ ਦੇ ਵਿੱਚ ਤੁਸੀਂ ਵਿਸ਼ਵਾਸ ਕੀਤਾ ਦ ਸੂਨਰ ਦ ਬੈਟਰ ਦੈਟ ਯੂ ਕਮ ਆਊਟ ਆਫ ਦਿਸ ਫਰਾਡ ਐਂਡ ਡੋਨਟ ਬਿਲੀਵ ਦੈਟ ਗੋਡ ਇਜ਼ ਅ ਲਵਿੰਗ ਗੋਡ ਤੁਸੀਂ ਜਿੰਨਾ ਜਲਦੀ ਹੋ ਸਕਦਾ ਹੈ ਇਸ ਧੋਖੇ ਚੋਂ ਬਾਹਰ ਆ ਜਾਓ ਕਿ ਪਰਮੇਸ਼ਵਰ ਤੁਹਾਨੂੰ ਕਿਉਂਕਿ ਪਿਆਰ ਨਹੀਂ ਕਰਦਾ ਇਫ ਜੀਸਸ ਹੈਜ਼ ਨਾਟ ਰਿਜ਼ਨ ਫਰਮ ਦ ਡੈਡ ਜੇ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜ਼ਿੰਦਾ ਨਹੀਂ ਹੋਇਆ ਸੋ ਡੂ ਯੂ ਸੀ ਮਾਈ ਡੀਅਰ ਫਰੈਂਡਸ ਹਾਊ ਇਟ ਇਟ ਵਿਲ ਅਫੈਕਟ ਯੋਰ ਲਾਈਫ ਇਫ ਟੁਮਾਰੋ ਇਟ ਇਜ਼ ਪ੍ਰੂਵਡ ਦੈਟ ਜੀਸਸ ਨੈਵਰ ਐਕਚੁਅਲੀ ਰੋਜ਼ ਫਰਮ ਦ ਡੈਡ ਕੀ ਤੁਸੀਂ ਹੁਣ ਦੇਖ ਸਕਦੇ ਹੋ ਕਿ ਇਹ ਤੁਹਾਡੀ ਜ਼ਿੰਦਗੀ ਉੱਤੇ ਕਿਸ ਤਰ੍ਹਾਂ ਅਸਰ ਪਾਵੇਗਾ ਜਦੋਂ ਤੁਹਾਨੂੰ ਪਤਾ ਲੱਗੇ ਕਿ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜ਼ਿੰਦਾ ਨਹੀਂ ਹੋਏ ਦਿਸ ਹੋਲ ਬਿਜ਼ਨਸ ਆਫ ਚਰਚ ਇਜ਼ ਅ ਫਰਾਡ ਇਫ ਜੀਸਸ ਹੈਜ਼ ਨਾਟ ਬੀਨ ਰਿਜ਼ਨ ਫਰਮ ਦ ਡੈਡ ਜੇ ਪ੍ਰਭੂ ਯਿਸੂ ਮਸੀਹ ਜ਼ਿੰਦਾ ਨਹੀਂ ਹੋਏ ਤਾਂ ਜਿਹੜਾ ਚਰਚ ਦਾ ਕੰਮ ਚੱਲਦਾ ਹੈ ਇਹ ਸਾਰਾ ਕੁਝ ਫਰਾਡ ਹੋ ਜਾਵੇਗਾ ਐਂਡ ਯੂ ਐਂਡ ਆਈ ਹੈਵ ਬੀਨ ਸੈਕਟ ਇਨਟੂ ਇਟ ਵੀ ਹੈਵ ਬੀਨ ਡਰਾਨ ਇਨਟੂ ਇਟ ਵਿਦਆਊਟ ਰੀਅਲੀ ਅੰਡਰਸਟੈਂਡਿੰਗ ਦੈਟ ਦਿਸ ਇਜ਼ ਅ ਫਰਾਡ ਤੇ ਅਸੀਂ ਬਿਨਾਂ ਜਾਣੇ ਅਣਜਾਣੇ ਹੀ ਇਸ ਸਾਰੇ ਫਰਾਡ ਦੇ ਵਿੱਚ ਅਸੀਂ ਖੁਦ ਇਨਵੋਲਵ ਹੋ ਜਾਵਾਂਗੇ ਬਟ ਯੂ ਨੋ ਵਾਟ ਪਰ ਤੁਹਾਨੂੰ ਕੀ ਪਤਾ ਹੈ ਯੂ ਨੋ ਵਾਟ ਰੀਅਲੀ ਹੈਪਨਡ ਤਾਂ ਅਸਲ ਦੇ ਵਿੱਚ ਕੀ ਹੋਇਆ ਜੀਸਸ ਡਿਡ ਰਾਈਜ਼ ਫਰਮ ਦ ਡੈਡ ਹਾਲੇਲੂਯਾ ਉਹ ਯਿਸੂ ਮਸੀਹ ਸੱਚਮੁੱਚ ਹੀ ਮੁਰਦਿਆਂ ਵਿੱਚੋਂ ਜ਼ਿੰਦਾ ਹੋ ਗਏ ਦੈਨ ਵੀ ਹੈਵ ਵਨ ਦ ਵਨ ਹੂ ਐਕਚੁਅਲੀ ਕੇਮ ਬੈਕ ਫਰਮ ਦ ਡੈਥ ਟੂ ਟੈਲ ਅਸ ਵਾਟ ਇਜ਼ ਬਿਯੋਂਡ ਡੈਥ ਤਾਂ ਸਾਡੇ ਕੋਲ ਉਹ ਹੈ ਜਿਹੜਾ ਖੁਦ ਮੌਤ ਦੇ ਉੱਤੇ ਵਿਜੇ ਪਾ ਕੇ ਸਾਡੇ ਕੋਲ ਆ ਕੇ ਸਾਨੂੰ ਦੱਸ ਨਨ ਆਫ ਅਸ ਹੈਜ਼ ਐਵਰ ਡਾਈਡ ਸਾਡੇ ਵਿੱਚੋਂ ਕੋਈ ਵੀ ਕਦੇ ਨਹੀਂ ਮਰਿਆ ਵੀ ਵਿਲ ਸ਼ੋਰਲੀ ਡਾਈ ਅਸੀਂ ਜ਼ਰੂਰ ਮਰਾਂਗੇ ਬਟ ਦੇਰ ਇਜ਼ ਵਨ ਹੂ ਵੈਂਟ ਬਿਯੋਂਡ ਦ ਡੈਥ ਪਰ ਸਾਡੇ ਕੋਲ ਉਹ ਹੈ ਜਿਹੜਾ ਇਸ ਮੌਤ ਦੇ ਅੱਗੇ ਗਿਆ ਹੀ ਕੇਮ ਲੁਕਿੰਗ ਐਟ ਦ ਡੈਥ ਇਨ ਦ ਆਈ ਉਹਨੇ ਮੌਤ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ ਐਂਡ ਹੀ ਸੈਡ ਵੇਅਰ ਡੈਥ ਇਜ਼ ਯੋਰ ਸਟਿੰਗ ਉਹ ਕਹਿੰਦਾ ਐ ਮੌਤ ਤੇਰਾ ਡੰਗ ਕਿੱਥੇ ਹੈ ਐਂਡ ਹੀ ਕੇਮ ਬੈਕ ਅਲਾਈਵ ਫਰਮ ਦੈਟ ਅਤੇ ਉਹ ਜ਼ਿੰਦਾ ਹੋ ਕੇ ਵਾਪਸ ਆ ਗਿਆ ਐਂਡ ਦੈਰਫੋਰ ਹੀ ਟੈਲਸ ਅਸ ਅਤੇ ਫਿਰ ਉਹ ਸਾਨੂੰ ਦੱਸਦਾ ਹੈ ਦੇਰ ਇਜ਼ ਸਮਥਿੰਗ ਬੈਟਰ ਬਿਯੋਂਡ ਦਿਸ ਡੈਥ ਉਹ ਕਹਿੰਦਾ ਹੈ ਕਿ ਇਸ ਮੌਤ ਤੋਂ ਪਰੇ ਇੱਕ ਬਹੁਤ ਚੰਗੀ ਜ਼ਿੰਦਗੀ ਹੈ ਓਨਲੀ ਵਨ ਹੂ ਹੈਜ਼ ਗੋਨ ਬਿਯੋਂਡ ਦ ਡੈਥ ਕੈਨ ਟੈਲ ਅਸ ਵਾਟ ਇਜ਼ ਬਿਯੋਂਡ ਡੈਥ ਸਿਰਫ ਉਹੀ ਜਿਹੜਾ ਮੌਤ ਦੇ ਪਾਰ ਗਿਆ ਹੋਵੇ ਉਹ ਦੱਸ ਸਕਦਾ ਹੈ ਸੋ ਮਾਈ ਡੀਅਰ ਫਰੈਂਡਸ ਮੇਰੇ ਦੋਸਤੋ ਇਟ ਇਜ਼ ਜੀਸਸ ਇਜ਼ ਰਿਜ਼ਰੈਕਸ਼ਨ ਕਿ ਪ੍ਰਭੂ ਯਿਸੂ ਮਸੀਹ ਦਾ ਜੀ ਉੱਠਣਾ ਹੈ ਦੈਟ ਹੈਜ਼ ਸਿਕਿਉਰਡ ਮਾਈ ਰਿਜ਼ਰੈਕਸ਼ਨ ਯੋਰ ਰਿਜ਼ਰੈਕਸ਼ਨ ਜਿਸ ਨੇ ਸਾਡਾ ਤੇ ਤੁਹਾਡਾ ਜੀ ਉੱਠਣਾ ਵੀ ਬਣਾ ਦਿੱਤਾ ਹੈ ਜੀਸਸ ਹੈਜ਼ ਰਿਜ਼ਨ ਫਰਮ ਦ ਡੈਡ ਜਦੋਂ ਪ੍ਰਭੂ ਯਿਸੂ ਮਸੀਹ ਜੀ ਉਹ ਮੁਰਦਿਆਂ ਵਿੱਚੋਂ ਜ਼ਿੰਦਾ ਹੋ ਉੱਠਿਆ ਦੈਟ ਮੀਨਸ ਯੂ ਵਿਲ ਰਾਈਜ਼ ਫਰਮ ਦ ਡੈਡ ਇਸ ਦਾ ਮਤਲਬ ਹੈ ਕਿ ਤੁਸੀਂ ਵੀ ਮੁਰਦਿਆਂ ਵਿੱਚੋਂ ਜ਼ਿੰਦਾ ਹੋਵੋਗੇ ਦੈਟ ਮੀਨਸ ਮਾਈ ਲਾਈਫ ਵਿਲ ਨਾਟ ਐਂਡ ਵਿਦ ਡੈਥ ਇਸ ਦਾ ਮਤਲਬ ਹੈ ਕਿ ਮੇਰਾ ਜੀਵਨ ਜੋ ਹੈ ਮੌਤ ਨਾਲ ਖਤਮ ਨਹੀਂ ਹੋਵੇਗਾ ਦੈਟ ਮੀਨਸ ਯੂਰ ਬਿਲਵਡ ਵਾਂਸ ਹੂ ਹੈਵ ਡਾਈਡ ਐਂਡ ਲੈਫਟ ਦਿਸ ਵਰਲਡ ਹੋ ਸਕਦਾ ਹੈ ਕਿ ਜਿਹੜਾ ਤੁਹਾਡਾ ਕੋਈ ਪਿਆਰਾ ਮਰ ਗਿਆ ਤੇ ਦੁਨੀਆ ਨੂੰ ਛੱਡ ਗਿਆ ਦੇਅਰ ਲਾਈਫ ਹੈਜ਼ ਨਾਟ ਐਂਡਡ ਉਹਨਾਂ ਦਾ ਜੀਵਨ ਜੋ ਹੈ ਖਤਮ ਨਹੀਂ ਹੋਇਆ ਦੇ ਵਿਲ ਆਲਸੋ ਬੀ ਰੈਜ਼ਰੈਕਟਡ ਉਹ ਵੀ ਜ਼ਿੰਦਾ ਹੋ ਜਾਣਗੇ ਬਿਕਾਜ਼ ਜੀਸਸ ਕ੍ਰਾਈਸਟ ਹੈਜ਼ ਬੀਨ ਰੈਜ਼ਰੈਕਟਡ ਫਰਮ ਦ ਡੈਡ ਕਿਉਂਕਿ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜ਼ਿੰਦਾ ਹੋ ਗਏ ਨੇ ਸੋ ਕ੍ਰਾਈਸਟ ਹੈਜ਼ ਇਨਡੀਡ ਰਿਜ਼ਨ ਹਾਲੇਲੂਯਾ ਪ੍ਰਭੂ ਯਿਸੂ ਸੱਚਮੁੱਚ ਹੀ ਜ਼ਿੰਦਾ ਹੋ ਗਏ ਨੇ ਐਂਡ ਵੀ ਆਰ ਨਾਟ ਹੋਪਲੈਸ ਪੀਪਲ ਅਸੀਂ ਕੋਈ ਨਿਰਾਸ਼ ਲੋਕ ਨਹੀਂ ਹਾਂ ਵੀ ਆਰ ਨਾਟ ਅਨਫੋਰਗਿਵਨ ਪੀਪਲ ਅਸੀਂ ਉਹ ਲੋਕ ਨਹੀਂ ਹਾਂ ਜਿਨ੍ਹਾਂ ਨੂੰ ਮਾਫੀ ਨਾ ਮਿਲੀ ਹੋਵੇ ਦ ਬਾਈਬਲ ਸੇਜ਼ ਦੈਟ ਜੀਸਸ ਕ੍ਰਾਈਸਟ ਕੇਮ ਬੈਕ ਟੂ ਲਾਈਫ ਪਰਮੇਸ਼ਵਰ ਦਾ ਵਚਨ ਕਹਿੰਦਾ ਹੈ ਕਿ ਉਹ ਵਾਪਸ ਜ਼ਿੰਦਗੀ 'ਚ ਆ ਗਿਆ ਸੋ ਹਾਊ ਸ਼ੁਡ ਇਟ ਅਫੈਕਟ ਆਰ ਲਾਈਫ ਨਾਉ ਇਫ ਵੀ ਨੋ ਐਂਡ ਬਿਲੀਵ ਦੈਟ ਜੀਸਸ ਇਜ਼ ਅਲਾਈਵ ਤਾਂ ਇਸ ਦਾ ਸਾਡੀਆਂ ਜ਼ਿੰਦਗੀਆਂ ਉੱਤੇ ਕੀ ਅਸਰ ਹੋਵੇਗਾ ਜਦੋਂ ਅਸੀਂ ਜਾਣੀਏ ਕਿ ਪ੍ਰਭੂ ਯਿਸੂ ਮਸੀਹ ਵਾਪਸ ਜ਼ਿੰਦਗੀ 'ਚ ਆ ਗਏ ਕੈਨ ਵੀ ਕੰਟੀਨਿਊ ਟੂ ਲਿਵ ਦ ਵੇ ਦੈਟ ਵੀ ਹੈਵ ਲਿਵਡ ਕਿ ਅਸੀਂ ਉਸੇ ਤਰ੍ਹਾਂ ਜ਼ਿੰਦਾ ਜੀਂਦੇ ਰਹਾਂਗੇ ਜਿੱਦਾਂ ਅਸੀਂ ਜੀ ਰਹੇ ਹਾਂ ਇਫ ਇਟ ਰੀਅਲੀ ਹੈਪਨਡ ਐਂਡ ਯੂ ਬਿਲੀਵ ਇਟ ਜੇ ਸੱਚਮੁੱਚ ਹੋਇਆ ਤੇ ਤੁਸੀਂ ਵਿਸ਼ਵਾਸ ਕਰਦੇ ਹੋ ਵਟ ਡਜ਼ ਇਟ ਮੀਨ ਟੂ ਯੂ ਇਸ ਦਾ ਤੁਹਾਡੇ ਲਈ ਕੀ ਮਤਲਬ ਹੈ ਵਟ ਡਜ਼ ਇਟ ਮੀਨ ਟੂ ਮੀ ਇਸ ਦਾ ਮੇਰੇ ਲਈ ਕੀ ਮਤਲਬ ਹੈ ਇਟ ਮੀਨਸ ਦੈਟ ਜੀਸਸ ਇਜ਼ ਸਟਿਲ ਅਲਾਈਵ ਟੁਡੇ ਉਸ ਦਾ ਮਤਲਬ ਹੈ ਕਿ ਪ੍ਰਭੂ ਯਿਸੂ ਮਸੀਹ ਅੱਜ ਵੀ ਜ਼ਿੰਦਾ ਹਨ ਦੈਟ ਮੀਨਸ ਜੀਸਸ ਇਜ਼ ਅਰਾਊਂਡ ਅਸ ਕਿ ਪ੍ਰਭੂ ਯਿਸੂ ਮਸੀਹ ਸਾਡੇ ਇਰਦ ਗਿਰਦ ਹਨ ਜੀਸਸ ਇਜ਼ ਅਵੇਲੇਬਲ ਟੂ ਯੂ ਰਾਈਟ ਨਾਓ ਔਰ ਵੈਨੇਵਰ ਯੂ ਨੀਡ ਹਿਮ ਉਹ ਸਾਡੇ ਲਈ ਮੁਹੱਈਆ ਹਨ ਜਦੋਂ ਵੀ ਅਸੀਂ ਚਾਹੀਏ ਦੈਟ ਇਜ਼ ਦ ਮੀਨਿੰਗ ਆਫ ਦ ਰੈਜ਼ਰੈਕਸ਼ਨ ਇਹੀ ਜੀ ਉੱਠਣ ਦਾ ਮਤਲਬ ਹੈ ਦੈਟ ਸੀਮਸ ਲਾਈਕ ਅ ਥਿੰਗ ਦੈਟ ਯੂ ਡੋਨਟ ਰੀਅਲੀ ਗੈਟ ਐਕਸਾਈਟਡ ਅਬਾਊਟ ਪਰ ਇਹ ਉਸ ਤਰ੍ਹਾਂ ਦੀ ਚੀਜ਼ ਲੱਗਦੀ ਹੈ ਕਿ ਤੁਸੀਂ ਲੋਕ ਐਕਸਾਈਟਡ ਨਹੀਂ ਹੁੰਦੇ ਇਸ ਬਾਰੇ ਬਟ ਦਿਸ ਲਿਵਿੰਗ ਗੋਡ ਹੂ ਡਾਈਡ ਫਾਰ ਯੂ ਇਜ਼ ਸਟਿਲ ਅਲਾਈਵ ਐਂਡ ਅਰਾਊਂਡ ਤੇ ਇਹ ਜਿਹੜਾ ਪਰਮੇਸ਼ਵਰ ਮਰ ਗਿਆ ਸੀ ਉਹ ਜ਼ਿੰਦਾ ਹੈ ਤੇ ਸਾਡੇ ਇਰਦ ਗਿਰਦ ਹੈ ਇਫ ਯੂ ਨੋ ਦੈਟ ਯੂਰ ਸੇਵੀਅਰ ਇਜ਼ ਲਿਵਿੰਗ
ਜੇ ਤੁਹਾਨੂੰ ਪਤਾ ਹੈ ਕਿ ਤੁਹਾਡਾ ਜੋ ਬਚਾਉਣ ਵਾਲਾ ਹੈ ਉਹ ਜ਼ਿੰਦਾ ਹੈ, ਯੂ ਲਾਈਫ ਵਿਲ ਨਾਟ ਬੀ ਦ ਸੇਮ ਅਗੇਨ, ਤਾਂ ਤੁਹਾਡਾ ਜੋ ਜੀਵਨ ਹੈ ਉਹ ਇੱਕ ਸੇਮ ਜੀਵਨ ਨਹੀਂ ਰਹੇਗਾ. ਇਫ ਯੂ ਆਰ ਲੁਕਿੰਗ ਫਾਰ ਅ ਸੇਵੀਅਰ ਮਾਈ ਡੀਅਰ ਫਰੈਂਡਸ, ਜੇ ਤੁਸੀਂ ਇੱਕ ਬਚਾਉਣ ਵਾਲੇ ਦੀ ਭਾਲ ਵਿੱਚ ਹੋ, ਵੀ ਹੈਵ ਅ ਸੇਵੀਅਰ ਹੂ ਇਜ਼ ਲਿਵਿੰਗ ਐਂਡ ਅਲਾਈਵ, ਸਾਡੇ ਕੋਲ ਇੱਕ ਇਦਾਂ ਦਾ ਬਚਾਉਣ ਵਾਲਾ ਹੈ ਜੋ ਜ਼ਿੰਦਾ ਹੈ. ਇਫ ਯੂ ਆਰ ਲੁਕਿੰਗ ਫਾਰ ਲਿਬਰੇਸ਼ਨ ਫਰੋਮ ਯੂਰ ਸਿਨਸ, ਜੇ ਤੁਸੀਂ ਆਪਣੇ ਪਾਪਾਂ ਤੋਂ ਆਜ਼ਾਦੀ ਚਾਹੁੰਦੇ ਹੋ, ਯੂ ਹੈਵ ਅ ਸੇਵੀਅਰ ਹੂ ਕੈਨ ਫਰਗਿਵ ਯੂ ਯੂਰ ਸਿਨਸ, ਤੁਹਾਡੇ ਕੋਲ ਇਦਾਂ ਦਾ ਬਚਾਉਣ ਵਾਲਾ ਹੈ ਜਿਹੜਾ ਤੁਹਾਡੇ ਪਾਪਾਂ ਤੋਂ ਤੁਹਾਨੂੰ ਮਾਫੀ ਦੇ ਦੇਵੇ. ਇਫ ਯੂ ਆਰ ਲੁਕਿੰਗ ਫਾਰ ਸਮਵਨ ਹੂ ਕੈਨ ਐਕਸੈਪਟ ਯੂ ਐਜ਼ ਯੂ ਆਰ, ਜੇ ਤੁਸੀਂ ਚਾਹੁੰਦੇ ਹੋ ਕਿ ਕੋਈ ਇਦਾਂ ਦਾ ਤੁਹਾਨੂੰ ਐਕਸੈਪਟ ਕਰ ਲਵੇ ਜਿਸ ਹਾਲਤ ਵਿੱਚ ਤੁਸੀਂ ਹੋ, ਵੀ ਹੈਵ ਅ ਸੇਵੀਅਰ ਜੀਸਸ ਕ੍ਰਾਈਸਟ ਹੂ ਇਜ਼ ਅਲਾਈਵ ਐਂਡ ਹੂ ਇਜ਼ ਪ੍ਰੈਜ਼ੈਂਟ ਹੇਅਰ, ਤਾਂ ਸਾਡੇ ਕੋਲ ਪ੍ਰਭੂ ਯਿਸੂ ਮਸੀਹ ਬਚਾਉਣ ਵਾਲੇ ਹਨ ਜਿਹੜੇ ਤੁਹਾਨੂੰ ਇਸੇ ਹਾਲਤ ਵਿੱਚ ਬਚਾ ਲੈਣਗੇ. ਇਫ ਯੂ ਆਰ ਦ ਵਨ ਹੂ ਥਿੰਕ ਹੂ ਯੂ ਆਰ ਸਿਨਫੁਲ ਐਂਡ ਯੂ ਨੋਬਡੀ ਲਵਸ ਯੂ ਐਂਡ ਯੂ ਕੈਨ ਨਾਟ ਬੀ ਐਕਸੈਪਟਡ ਬਾਈ ਐਨੀਵਨ, ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਬਹੁਤ ਪਾਪੀ ਇਨਸਾਨ ਹੋ ਤੇ ਕੋਈ ਤੁਹਾਨੂੰ ਐਕਸੈਪਟ ਨਹੀਂ ਕਰ ਸਕਦਾ, ਵੀ ਹੈਵ ਅ ਲਿਵਿੰਗ ਸੇਵੀਅਰ ਰਾਈਟ ਹੇਅਰ ਹੂ ਇਜ਼ ਵਿਲਿੰਗ ਟੂ ਐਮਬ੍ਰੇਸ ਯੂ ਐਜ਼ ਯੂ ਆਰ, ਸੋ ਸਾਡੇ ਕੋਲ ਹੁਣੇ ਹੀ ਇੱਥੇ ਉਹ ਸੇਵੀਅਰ ਬਚਾਉਣ ਵਾਲਾ ਹੈ ਜਿਹੜਾ ਤੁਹਾਨੂੰ ਗਲੇ ਲਾ ਲਵੇਗਾ. ਹੀ ਇਜ਼ ਜਸਟ ਅ ਪ੍ਰੇਅਰ ਅਵੇ ਫਰੋਮ ਯੂ, ਉਹ ਇੱਕ ਪ੍ਰਾਰਥਨਾ ਦੀ ਦੂਰੀ ਤੇ ਹੀ ਹੈ. ਵੁੱਡ ਯੂ ਕਮ ਟੁਨਾਈਟ ਟੂ ਥਿਸ ਜੀਸਸ ਕ੍ਰਾਈਸਟ ਹੂ ਇਜ਼ ਅ ਲਿਵਿੰਗ ਗਾਡ, ਕਿ ਤੁਸੀਂ ਇਸ ਜ਼ਿੰਦਾ ਪਰਮੇਸ਼ਵਰ ਕੋ ਅੱਜ ਰਾਤ ਆਉਂਗੇ ਐਂਡ ਸੇ ਲਾਰਡ ਐਕਸੈਪਟ ਮੀ ਐਜ਼ ਆਈ ਐਮ, ਕਿ ਹੇ ਪਿਤਾ ਤੂੰ ਮੈਨੂੰ ਕਬੂਲ ਕਰ ਲੈ ਜਿਸ ਹਾਲਤ ਵਿੱਚ ਵੀ ਮੈਂ ਹਾਂ, ਐਂਡ ਦ ਲਾਰਡ ਇਜ਼ ਰੈਡੀ ਟੂ ਐਮਬ੍ਰੇਸ ਯੂ ਇਨ ਹਿਸ ਪਾਮ, ਤੇ ਉਹ ਪ੍ਰਭੂ ਤੁਹਾਨੂੰ ਆਪਣੇ ਗਲੇ ਲਗਾਉਣਾ ਚਾਹੁੰਦਾ ਹੈ, ਐਂਡ ਦੇਰ ਇਜ਼ ਓਨਲੀ ਵਨ ਹੂ ਕੈਨ ਡੂ ਦੈਟ, ਤੇ ਇੱਕੋ ਹੀ ਹੈ ਜੋ ਇਹ ਕਰ ਸਕਦਾ ਹੈ, ਐਂਡ ਦੈਟ ਇਜ਼ ਦ ਲਿਵਿੰਗ ਲਾਰਡ ਜੀਸਸ ਕ੍ਰਾਈਸਟ, ਉਹ ਸੱਚੇ ਜ਼ਿੰਦਾ ਖੁਦਾ ਪ੍ਰਭੂ ਯਿਸੂ ਮਸੀਹ, ਯੂ ਕੈਨ ਬੀ ਅਸ਼ੂਰਡ ਦੈਟ ਹੀ ਵਿਲ ਲਵ ਯੂ ਵਿਦ ਹਿਸ ਅਨਕੰਡੀਸ਼ਨਲ ਲਵ, ਉਹ ਬਿਨਾਂ ਕਿਸੇ ਸ਼ਰਤ ਤੋਂ ਤੁਹਾਨੂੰ ਪਿਆਰ ਕਰੇਗਾ, ਬਿਕਾਜ਼ ਹੀ ਇਜ਼ ਅਲਾਈਵ, ਕਿਉਂਕਿ ਉਹ ਜ਼ਿੰਦਾ ਹੈ, ਐਂਡ ਹੀ ਇਜ਼ ਹੇਅਰ ਇਨ ਆਰ ਮਿਡਸ ਮਾਈ ਡੀਅਰ ਫਰੈਂਡਸ, ਅਤੇ ਉਹ ਇੱਥੇ ਸਾਡੇ ਵਿੱਚ ਹੈ, ਐਂਡ ਥਰਡਲੀ ਇਫ ਜੀਸਸ ਕ੍ਰਾਈਸਟ ਇਜ਼ ਅਲਾਈਵ, ਤੀਸਰਾ ਅਸੀਂ ਦੇਖਾਂਗੇ ਕਿ ਜੇ ਪ੍ਰਭੂ ਯਿਸੂ ਮਸੀਹ ਜ਼ਿੰਦਾ ਹਨ, ਆਲ ਆਫ ਹਿਸ ਪ੍ਰੋਮਿਸਿਸ, ਨਾਟ ਜਸਟ ਵਨ, ਆਲ ਆਫ ਹਿਸ ਪ੍ਰੋਮਿਸਿਸ, ਤਾਂ ਸਾਰੇ ਉਹਨਾਂ ਦੇ ਜਿਹੜੇ ਵਾਅਦੇ ਹਨ ਆਰ ਵੈਲਿਡ ਪ੍ਰੋਮਿਸਿਸ, ਉਹ ਸਾਰੇ ਸਹੀ ਵਾਅਦੇ ਹਨ, they are not just written there for the sake of being written, oh sirf eh hi nahi ki ek kitab de vich likh ditte gaye, for example what Jesus said, come unto me all who are weary and heavy laden and I will give you rest, ek jagah prabhu yesu masi kehnde ne he bhar de he dabbe hoye loko mere kol aao main tuhanu aaram deyanga, you can believe it because Jesus is living, hallelujah, is gal te vishwas kar sakde ho ki prabhu yesu masi kyunki zinda han, then there is another promise of God, ek jagah oh kehnde ne he who follows me shall not walk in darkness but shall have the light of life, ਉਹ ਜਿਹੜਾ ਹੈ ਮੇਰੇ ਪਿੱਛੇ ਚੱਲੇਗਾ ਉਹ ਹਨੇਰੇ ਵਿੱਚ ਨਹੀਂ ਚੱਲੇਗਾ, ਉਸਦੇ ਕੋਲ ਜੀਵਨ ਦੀ ਜੋਤੀ ਆ ਜਾਵੇਗੀ, ਇਫ ਯੂ ਆਰ ਇਨ ਡਾਰਕਨੈਸ ਟੂਡੇ, ਜੇ ਤੁਸੀਂ ਅੱਜ ਹਨੇਰੇ ਵਿੱਚ ਹੋ, ਯੂ ਕੈਨ ਬਿਲੀਵ ਇਨ ਥਿਸ ਵਰਡ ਬਿਕਾਜ਼ ਜੀਸਸ ਇਜ਼ ਲਿਵਿੰਗ, ਤੁਸੀਂ ਪ੍ਰਭੂ ਯਿਸੂ ਤੇ ਵਿਸ਼ਵਾਸ ਕਰ ਸਕਦੇ ਹੋ ਕਿਉਂਕਿ ਉਹ ਜਿੰਦਾ ਹੈ, ਅਗੇਨ ਜੀਸਸ ਸੈਡ ਆਈ ਐਮ ਦ ਡੋਰ, ਅੱਗੇ ਉਹ ਕਹਿੰਦੇ ਨੇ ਕਿ ਮੈਂ ਦਰਵਾਜ਼ਾ ਹਾਂ, ਇਫ ਐਨੀਵਨ ਐਂਟਰਸ ਬਾਈ ਮੀ, ਜਿਹੜਾ ਕੋਈ ਮੇਰੇ ਵਿੱਚੋਂ ਪ੍ਰਵੇਸ਼ ਕਰਦਾ ਹੈ, ਹੀ ਵਿਲ ਬੀ ਸੇਵਡ ਐਂਡ ਵਿਲ ਗੋ ਇਨ ਐਂਡ ਆਊਟ ਐਂਡ ਫਾਈਂਡ ਪਾਸਚਰ, ਉਹ ਬਚ ਜਾਵੇਗਾ ਅੰਦਰ ਬਾਹਰ ਆਏਗਾ ਤੇ ਉਸ ਨੂੰ ਮੁਕਤੀ ਮਿਲੇਗੀ, ਐਂਡ ਦੈਨ ਜੀਸਸ ਆਲਸੋ ਸੈਡ, ਇਹ ਪ੍ਰਭੂ ਯਿਸੂ ਮਸੀਹ ਕਹਿੰਦੇ ਨੇ, ਪੀਸ ਆਈ ਲੀਵ ਵਿਦ ਯੂ, ਮੈਂ ਸ਼ਾਂਤੀ ਤੁਹਾਨੂੰ ਦੇ ਕੇ ਜਾਂਦਾ, ਮਾਈ ਪੀਸ ਆਈ ਗਿਵ ਇਟ ਟੂ ਯੂ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦੇ ਕੇ ਜਾਂਦਾ, ਨਾਟ ਐਸ ਦ ਵਰਲਡ ਗਿਵ ਆਈ ਡੂ ਗਿਵ ਇਟ ਟੂ ਯੂ, ਮੈਂ ਇਸ ਤਰ੍ਹਾਂ ਨਹੀਂ ਦਿੰਦਾ ਕਿ ਜਿਸ ਤਰ੍ਹਾਂ ਦੁਨੀਆ ਦਿੰਦੀ ਹੈ, ਹੀ ਪ੍ਰੋਮਿਸਸ, ਉਹ ਵਾਅਦਾ ਕਰਦਾ ਹੈ, ਲੈਟ ਨਾਟ ਯੂਰ ਹਾਰਟਸ ਬੀ ਟ੍ਰਬਲਡ ਇਨ ਐਨੀ ਵੇ ਮਾਈ ਡੀਅਰ ਫਰੈਂਡਸ, ਤੁਹਾਡੇ ਮਨ ਨਾ ਘਬਰਾਉਣ, ਨੀਦਰ ਲੈਟ ਥੈਮ ਬੀ ਅਫਰੇਡ, ਅਤੇ ਨਾ ਹੀ ਤੁਸੀਂ ਡਰਨਾ, ਬਿਕਾਜ਼ ਜੀਸਸ ਇਜ਼ ਅਲਾਈਵ, ਕਿਉਂਕਿ ਪ੍ਰਭੂ ਯਿਸੂ ਮਸੀਹ ਜ਼ਿੰਦਾ ਹਨ, ਐਂਡ ਦੈਨ ਹੀ ਸੇਜ਼, ਫਿਰ ਉਹ ਕਹਿੰਦੇ ਹਨ, ਜੌਨ ਚੈਪਟਰ 16 ਐਂਡ ਵਰਸ 33, ਯਹੋਨਾ ਦੇ 16 ਦੇ 33 ਦੇ ਵਿੱਚ, ਬੀ ਆਫ ਗੁੱਡ ਚੀਅਰ, ਤੁਸੀਂ ਖੁਸ਼ ਹੋਵੋ ਇਸ ਗੱਲ, ਆਈ ਹੈਵ ਓਵਰਕਮ ਦ ਵਰਲਡ, ਕਿਉਂਕਿ ਮੈਂ ਇਸ ਦੁਨੀਆ ਨੂੰ ਜਿੱਤ ਲਿਆ ਹੈ, ਇਫ ਹੀ ਇਜ਼ ਸਟਿਲ ਡੈਡ ਇਨ ਹਿਸ ਗ੍ਰੇਵ, ਜੇ ਉਹ ਅੱਜ ਵੀ ਉਸ ਕਬਰ ਦੇ ਵਿੱਚ ਮਰਿਆ ਪਿਆ ਹੋਵੇ, ਹੀ ਕੈਨੋਟ ਕਲੇਮ ਦੈਟ ਆਈ ਹੈਵ ਓਵਰਕਮ ਦ ਵਰਲਡ, ਉਹ ਇਹ ਨਹੀਂ ਕਹਿ ਸਕਦਾ ਕਿ ਮੈਂ ਇਸ ਦੁਨੀਆ ਨੂੰ ਜਿੱਤ ਲਿਆ ਹੈ, ਬਟ ਬਿਕਾਜ਼ ਜੀਸਸ ਕ੍ਰਾਈਸਟ ਹੈਜ਼ ਕਨਕਰਡ ਦ ਗ੍ਰੇਵ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਬਰ ਨੂੰ ਜਿੱਤ ਲਿਆ, ਬਿਕਾਜ਼ ਜੀਸਸ ਕ੍ਰਾਈਸਟ ਇਜ਼ ਅਲਾਈਵ, ਕਿਉਂਕਿ ਪ੍ਰਭੂ ਯਿਸੂ ਮਸੀਹ ਜ਼ਿੰਦਾ ਹਨ, ਯੂ ਕੈਨ ਬਿਲੀਵ ਇਨ ਹਿਸ ਪ੍ਰੋਮਿਸ, ਤੁਸੀਂ ਉਹਨਾਂ ਦੇ ਵਾਅਦਿਆਂ ਉੱਤੇ ਵਿਸ਼ਵਾਸ ਕਰ ਸਕਦੇ ਹੋ, ਡੂ ਨਾਟ ਫੀਅਰ ਬਟ ਬੀ ਆਫ ਗੁੱਡ ਚੀਅਰ, ਬਲਕਿ ਤੁਸੀਂ ਖੁਸ਼ ਹੋ, ਬਿਕਾਜ਼ ਆਈ ਹੈਵ ਓਵਰਕਮ ਦ ਵਰਲਡ, ਕਿਉਂਕਿ ਮੈਂ ਇਸ ਦੁਨੀਆ ਨੂੰ ਜਿੱਤ ਲਿਆ ਹੈ, ਹਾਲੇਲੂਇਆ ਹਾਲੇਲੂਇਆ, ਵਾਟ ਦੇਅਰਫੋਰ ਮਾਈ ਡੀਅਰ ਫਰੈਂਡਸ, ਵਾਟ ਗੋਡ ਹੈਜ਼ ਡਨ ਇਨ ਜੀਸਸ ਕ੍ਰਾਈਸਟ ਇਜ਼ ਦ ਰੈਜ਼ਰੈਕਸ਼ਨ, ਮੇਰੇ ਦੋਸਤੋ ਜੋ ਪ੍ਰਭੂ ਯਿਸੂ ਮਸੀਹ ਦੇ ਵਿੱਚ ਪਰਮੇਸ਼ਵਰ ਨੇ ਕੀਤਾ ਸੀ ਉਹ ਉਹਨਾਂ ਦਾ ਜੀ ਉੱਠਣਾ ਸੀ, ਆਫਟਰ ਹਿਸ ਰੈਜ਼ਰੈਕਸ਼ਨ ਬਿਫੋਰ ਹੀ ਵਾਸ ਅਬਾਊਟ ਟੂ ਲੀਵ ਦਿਸ ਅਰਥ, ਜਦੋਂ ਇਸ ਦੁਨੀਆ ਨੂੰ ਛੱਡਣ ਵਾਲੇ ਸੀਗੇ, ਹੀ ਕਾਲਡ ਹਿਸ ਡਿਸਾਈਪਲਸ ਅਨਟੂ ਹਿਮਸੈਲਫ ਦ ਲਾਸਟ ਟਾਈਮ, ਉਹਨਾਂ ਨੇ ਆਖਰੀ ਵਾਰ ਆਪਣੇ ਚੇਲਿਆਂ ਨੂੰ ਆਪਣੇ ਕੋਲ ਬੁਲਾਇਆ, ਐਂਡ ਦਿਸ ਇਜ਼ ਵਾਟ ਹੀ ਲੈਫਟ ਵਿਦ ਦੈਮ, ਤਾਂ ਉਹਨਾਂ ਨੇ ਇਹ ਵਚਨ ਉਹਨਾਂ ਨਾਲ ਛੱਡੇ, ਮੈਥਿਊ ਚੈਪਟਰ 28 ਮੱਤੀ ਦੀ 28 ਦੀ ਐਂਡ ਵਰਸਸ 18 ਟੂ 20, 18 ਤੋਂ 20 ਆਇਤ ਵਿੱਚ ਅਸੀਂ ਦੇਖਦੇ ਹਾਂ ਦ ਲਾਸਟ ਫਿਊ ਵਰਸਸ ਆਫ ਦ ਗੋਸਪਲ ਆਫ ਮੈਥਿਊ, ਤੇ ਕੁਝ ਆਖਰੀ ਵਰਸਸ ਨੇ ਇਹ ਮੱਤੀ ਦੇ
ਕਿਤਾਬ ਦੇ ਵਿੱਚ ਜੀਸਸ ਕੇਮ ਟੂ ਦੈਮ ਐਂਡ ਸੈਡ ਪ੍ਰਭੂ ਯਸੂ ਮਸੀਹ ਉਹਨਾਂ ਕੋਲ ਆਏ ਤੇ ਕਿਹਾ ਆਈ ਹੈਵ ਬੀਨ ਗਿਵਨ ਆਲ ਅਥਾਰਟੀ ਇਨ ਹੈਵਨ ਮੈਨੂੰ ਸਾਰਾ ਸਵਰਗ ਦਾ ਅਧਿਕਾਰ ਦਿੱਤਾ ਗਿਆ ਐਂਡ ਔਨ ਅਰਥ ਅਤੇ ਧਰਤੀ ਦੇ ਉੱਤੇ ਵੀ ਗੋ ਟੂ ਦ ਪੀਪਲ ਆਫ ਆਲ ਨੇਸ਼ਨਸ ਸਾਰੀ ਦੁਨੀਆ ਦੇ ਲੋਕਾਂ ਕੋਲ ਜਾਓ ਐਂਡ ਮੇਕ ਦੈਮ ਮਾਈ ਡਿਸਾਈਪਲਸ ਉਹਨਾਂ ਨੂੰ ਮੇਰੇ ਚੇਲੇ ਬਣਾਓ ਬੈਪਟਾਈਜ਼ ਦੈਮ ਇਨ ਦ ਨੇਮ ਆਫ ਦ ਫਾਦਰ ਉਹਨਾਂ ਨੂੰ ਪਿਤਾ ਦੇ ਨਾਮ ਦੇ ਵਿੱਚ ਬਪਤਿਸਮਾ ਦਿਓ ਦ ਸਨ ਐਂਡ ਦ ਹੋਲੀ ਸਪਿਰਿਟ ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਐਂਡ ਟੀਚ ਦੈਮ ਅਤੇ ਉਹਨਾਂ ਨੂੰ ਸਿਖਾਓ ਟੂ ਡੂ ਐਵਰੀਥਿੰਗ ਦੈਟ ਆਈ ਹੈਵ ਟੋਲਡ ਯੂ ਅਤੇ ਉਹਨਾਂ ਨੂੰ ਉਹ ਸਿਖਾਓ ਜੋ ਮੈਂ ਸਭ ਕੁਝ ਦੱਸਿਆ ਹੈ ਆਈ ਵਿਲ ਬੀ ਵਿਦ ਯੂ ਆਲਵੇਸ ਮੈਂ ਤੁਹਾਡੇ ਨਾਲ ਹਮੇਸ਼ਾ ਤੱਕ ਬਣਿਆ ਰਹਾਂਗਾ ਈਵਨ ਅੰਟੂ ਦੀ ਐਂਡ ਆਫ ਦਿਸ ਵਰਲਡ ਅਤੇ ਇਸ ਯੁੱਗ ਦੇ ਅੰਤ ਤੱਕ ਵੀ ਦ ਵਨ ਹੂ ਕੇਮ ਅਲਾਈਵ ਫਰਮ ਦ ਡੈਡ ਇਜ਼ ਦ ਵਨ ਹੂ ਸੈਡ ਦੀਸ ਵਰਡਸ ਉਹ ਜਿਹੜਾ ਮੁਰਦਿਆਂ ਵਿੱਚੋਂ ਜ਼ਿੰਦਾ ਹੋ ਕੇ ਆਇਆ ਉਸਨੇ ਇਹ ਵਚਨ ਕਹੇ ਦੈਰਫੋਰ ਮਾਈ ਡੀਅਰ ਫਰੈਂਡਸ ਇਫ ਯੂ ਬਿਲੀਵ ਦ ਜੀਸਸ ਕ੍ਰਾਈਸਟ ਹੈਸ ਬੀਨ ਰੇਜ਼ਡ ਫਰਮ ਦ ਡੈਡ ਮੇਰੇ ਦੋਸਤੋ ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਉਹ ਅੱਜ ਮੁਰਦਿਆਂ ਵਿੱਚੋਂ ਜ਼ਿੰਦਾ ਹੋ ਗਿਆ ਹੈ ਯੂ ਕੈਨ ਨਾਟ ਕੰਟੀਨਿਊ ਟੂ ਲਿਵ ਯੋਰ ਲਾਈਫ ਐਸ ਯੂ ਹੈਵ ਲਿਵਡ ਬਿਫੋਰ ਤੁਸੀਂ ਜਿਸ ਤਰ੍ਹਾਂ ਦਾ ਜੀਵਨ ਪਹਿਲਾਂ ਬਿਤਾ ਚੁੱਕੇ ਹੋ ਉਦਾਂ ਦਾ ਜੀਵਨ ਨਹੀਂ ਬਿਤਾ ਵੀ ਹੈਵ ਟੂ ਟ੍ਰਸਟ ਐਵਰੀ ਵਰਡ ਦੈਟ ਕੇਮ ਆਊਟ ਆਫ ਦ ਮਾਊਥ ਆਫ ਜੀਸਸ ਸਾਨੂੰ ਉਹ ਹਰ ਇੱਕ ਵਚਨ ਜਿਹੜਾ ਪਰਮੇਸ਼ਵਰ ਦੇ ਮੂੰਹ ਚੋਂ ਨਿਕਲਿਆ ਉਸ ਤੇ ਵਿਸ਼ਵਾਸ ਕਰਨਾ ਹੈ ਐਂਡ ਦਿਸ ਗ੍ਰੇਟ ਕਮਿਸ਼ਨ ਆਲਸੋ ਫਾਊਂਡ ਇਨ ਮੈਥਿਊ ਚੈਪਟਰ 28 ਮੱਤੀ ਦੇ ਵਿੱਚ ਇਹ ਪਰਮੇਸ਼ਵਰ ਦੇ ਮਹਾਨ ਵਚਨ ਜਿਹੜੇ ਮਿਲਦੇ ਹਨ ਸਾਨੂੰ ਕੇਮ ਆਊਟ ਆਫ ਦ ਮਾਊਥ ਆਫ ਜੀਸਸ ਜਸਟ ਬਿਫੋਰ ਹੀ ਲੈਫਟ ਦਿਸ ਵਰਲਡ ਉਹ ਪ੍ਰਭੂ ਯਿਸੂ ਮਸੀਹ ਦੇ ਮੂੰਹ ਚੋਂ ਉਦੋਂ ਨਿਕਲੇ ਜਦੋਂ ਉਹ ਸਵਰਗ ਨੂੰ ਜਾਣ ਵਾਲੇ ਸੀਗੇ ਸੋ ਮਾਈ ਡੀਅਰ ਫਰੈਂਡਸ ਲੈਟਸ ਗੋ ਆਊਟ ਫਰਮ ਦਿਸ ਈਸਟਰ ਸੈਲੀਬ੍ਰੇਸ਼ਨ ਅੱਜ ਇਸ ਈਸਟਰ ਦੀ ਸਰਵਿਸ ਤੋਂ ਬਾਅਦ ਅਸੀਂ ਜਦੋਂ ਬਾਹਰ ਜਾਂਦੇ ਹਾਂ ਵਿਦ ਅ ਨਿਊ ਡਿਟਰਮੀਨੇਸ਼ਨ ਇੱਕ ਨਵੇਂ ਇਰਾਦੇ ਦੇ ਨਾਲ ਵਿਦ ਅ ਨਿਊ ਰਿਜ਼ੋਲਵ ਇੱਕ ਨਵੇਂ ਇਰਾਦੇ ਕੇ ਸਾਥ ਸੋ ਦੈਟ ਵੀ ਵਿਲ ਗੋ ਆਊਟ ਐਂਡ ਪ੍ਰੋਕਲੇਮ ਦ ਲਾਰਡ ਜੀਸਸ ਕ੍ਰਾਈਸਟ ਬਿਕੋਜ਼ ਹੀ ਇਜ਼ ਅਲਾਈਵ ਹਾਲੇਲੂਯਾ ਪ੍ਰਭੂ ਯਿਸੂ ਮਸੀਹ ਜ਼ਿੰਦਾ ਹੋ ਗਿਆ ਹੈ ਇਸ ਗੱਲ ਨੂੰ ਅਸੀਂ ਫੈਲਾਈਏ ਵੀ ਵਿਲ ਟੈਲ ਦ ਕੈਪਟਿਵਸ ਦੈਟ ਦੇ ਕੈਨ ਬੀ ਫਰੀਡ ਅਸੀਂ ਕੈਦੀਆਂ ਨੂੰ ਦੱਸੀਏ ਕਿ ਉਹ ਆਜ਼ਾਦ ਹੋ ਗਏ ਨੇ ਵੀ ਕੈਨ ਟੈਲ ਦ ਬਲਾਈਂਡ ਦੈਟ ਦੇ ਕੈਨ ਬੀ ਹੀਲਡ ਅੰਨਿਆਂ ਨੂੰ ਦੱਸੀਏ ਕਿ ਉਹਨਾਂ ਨੂੰ ਅੱਖਾਂ ਮਿਲ ਜਾਣਗੀਆਂ ਵੀ ਕੈਨ ਟੈਲ ਦ ਪੀਪਲ ਹੂ ਆਰ ਕੈਪਟਿਵ ਐਂਡ ਬਲਾਈਂਡ ਦੈਟ ਦੇ ਕੈਨ ਬੀ ਲਿਬਰੇਟਡ ਕਿ ਲੋਕਾਂ ਨੂੰ ਆਜ਼ਾਦੀ ਮਿਲ ਜਾਵੇਗੀ And there is a savior, so let's go out and tell the world what he has asked us to do. Hallelujah, my dear friends. Let's close our eyes in prayer.